जस टीवी देख रहे तुसी, मैं केपी सिंह टू द पॉइंट वी तुहाडा सब का स्वागत करता। आम आदमी पार्टी तीजी धिर वजों पंजाब विच पैर चुमाना चाहती है। जो पिछली बार चोणा हुई सी मुख विरोधी धिर वजों आम आदमी पार्टी नितरी सी, तो मुख विरोधी धिर वजों उभर के सामने आने तो बाद सियासत दे नक्शे विच आम आदमी पार्टी के विधायक उन्हां तो नाराज़ होंदे गए, वक्ख होंदे गए। आम आदमी पार्टी लग्या कि हुण धरातल ते वापस नहीं आ सकेगी, पर हुण इस तरह की हलचल हुई है कि आम आदमी पार्टी दावा करन लगी है कि पंजाब विच आम आदमी पार्टी की सरकार बनेगी। कैप्टन अमरिंदर सिंह की सरकार दावा करती है कि मुड़ वापसी करांगे। असी अकाली दल कहिंदा कि बहुत देख लिया हुण असी हुण वापस आवांगे, तो बीजेपी आपदे पद्धर दावे करती भी इस तो अलावा होर फ्रंट जिहड़े हैगे आ उह भी आपदे पद्धर ते खुलदे पए। अरविंद केजरीवाल ने पहला कुंवर विजय प्रताप सिंह नूं शामिल किया, तो हुण अरविंद केजरीवाल चंडीगढ़ में प्रेस कॉन्फ्रेंस करनगे ते वड्डे ऐलान करन दा दावा कर रहे हैं। तो असी इक्को सवाल पुछांगे, कैप्टन बनाम केजरीवाल पंजाब किस दे नाल? अरविंद केजरीवाल के दौरे तो पहला परमेश्वर वाला पंगा पैंदा, हुण फिर परमेश्वर वाला पंगा पिया। पहला बाघा पुराना रैली दे विच भी पंगा पिया सी, हुण फिर पै गया। तो सवाल एक पुछा, केजरीवाल के दौरे तो पहला परमेश्वर वाला कलेश केड़ी पॉलिटिक्स का एजेंडा है? इस सवाल पर बहस करा के पैनल साडा मौजूद है, उन्होंने तुहाडा तारफ करना फटाफट, तो उस तो बाद डिबेट शुरू करते। प्रोफेसर मनजीत सिंह पोलिटिकल एनालिस्ट ने कदे आम आदमी पार्टी के नाल भी रहे हैं। प्रोफेसर मनजीत सिंह तुहाडा बहुत स्वागत है। अर्शप्रीत सिंह खड़ियाल कांग्रेस के यूथ कांग्रेस के लीडर ने, स्पोक्सपर्सन ने, खड़ियाल साहब तुहाडा बहुत स्वागत है। एडवोकेट ने यह जगतार सिंह जिहड़ा आम आदमी पार्टी के स्पोक्सपर्सन ने, जगतार सिंह जिहड़ा टिकट के दावेदार भी ने, तो ऐतकी शायद टिकट मिल भी जाए। जगतार सिंह जिहड़ा तुहाडा बहुत स्वागत है। अमरदीप सिंह धारनी श्रोमणी अकाली दल का स्पोक्सपर्सन नाल ये भी वकील है, धारनी साहब तुहाडा बहुत स्वागत है। जगतार सिंह जिहड़ा तुहाडे नाल परमिशन का पंगा क्यों पैंदा? कैप्टन अमरिंदर सिंह कहिंदे आ तुसीं ड्रामेबाज हो। नहीं, इस तरह की कोई गल नहीं है, जिस तरह बाकी एक्टिविटीज होंदी है उस तरह ही असीं करदे हां। कैप्टन अमरिंदर सिंह तो साडे बारे बहुत कुछ कहिंदे आ, पिछले समय विच भी किसान अंदोलन बारे भी जां होर भी जदों भी असीं कोई गल करदे आ उह केजरीवाल साहब नूं चंगा मंदा बोलण लग जांदे आ किसे भी गल ते। असीं तां अपना काम कर रहे हां, पार्टी का काम कर रहे हां, लोकां दा काम कर रहे हां। कल नूं केजरीवाल साहब ने प्रेस कॉन्फ्रेंस करनी है, उहदे विच असीं अपनी रणनीति ते होर की करना है पंजाब विच उहदे बारे खुलासा करना है। ਇਹਦੇ ਵਿੱਚ ਕੋਈ ਮੇਰੇ ਖਿਆਲ ਤੋਂ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਬਾਕੀ ਦੇਖੀ ਜਾਏਗੀ ਜੋ ਕੁਝ ਵੀ ਹੋਏਗਾ। ਨਹੀਂ, ਇਹ ਕਿਉਂ ਕਹਿੰਦੇ ਆ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡਾ ਕੋਈ ਨਿੱਜੀ ਪੰਗਾ? ਨਿੱਜੀ ਨਹੀਂ ਹੈਗਾ ਕੇਪੀ ਸਿੰਘ ਜੀ, ਫੀਅਰ ਜਿਹੜਾ ਨਾ, ਫੀਅਰ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਪਿਛਲੀ ਵਾਰੀ ਤਾਂ ਇਹ ਇਕੱਠੇ ਹੋ ਕੇ ਬਚ ਗਏ ਆ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੇ ਆਪਸ ਵਿੱਚ ਕਾਮਨ ਮਿਨੀਮਮ ਪ੍ਰੋਗਰਾਮ ਤੇ ਕੋਲੈਬੋਰੇਸ਼ਨ ਕਰ ਲਈ ਕਿ ਆਮ ਆਦਮੀ ਪਾਰਟੀ ਦਾ ਨਾ ਕੋਈ ਕੈਂਡੀਡੇਟ ਜਿੱਤੇ, ਤੇ ਰਲ ਕੇ ਕ੍ਰਾਸ ਵੋਟਿੰਗ ਕਰ ਲਈ ਇਹਨਾਂ ਨੇ, ਤੇ ਆਮ ਆਦਮੀ ਪਾਰਟੀ ਨੂੰ ਸੱਤਾ ਤੋਂ ਲਾਂਭੇ ਰੱਖਣ 'ਚ ਕਾਮਯਾਬ ਹੋ ਗਏ ਆ। ਉਹਨਾਂ ਨੂੰ ਉਸ ਸੱਤਾ ਤੇ ਦੁਬਾਰਾ ਕਬਜ਼ਾ ਕਰਨਾ ਚਾਹੁੰਦੇ ਆ। ਆਮ ਆਦਮੀ ਪਾਰਟੀ ਦਾ ਉਹਨਾਂ ਨੂੰ ਫੀਅਰ ਆ ਵੀ ਜੇ ਇਹ ਪਾਰਟੀ ਆ ਗਈ ਨੈਚੁਰਲੀ ਅਸੀਂ ਮਤਲਬ ਕਰਪਸ਼ਨ ਫ੍ਰੀ ਸਰਕਾਰ ਦੇਵਾਂਗੇ, ਮਾਫੀਆ ਫ੍ਰੀ ਸਰਕਾਰ ਦੇਵਾਂਗੇ, ਤੇ ਮੁੜ ਕੇ ਇੱਥੋਂ ਆਮ ਆਦਮੀ ਪਾਰਟੀ ਜਾਣੀ ਨਹੀਂ ਹੈ। ਇੱਕ ਵਾਰੀ ਅਸੀਂ ਲੋਕਾਂ ਨੂੰ ਜਸਟਿਸ ਦੇਣ 'ਚ ਕਾਮਯਾਬ ਹੋ ਗਏ, ਲੋਕਾਂ ਨੂੰ ਰੁਜ਼ਗਾਰ ਦੇਣ 'ਚ ਕਾਮਯਾਬ ਹੋ ਗਏ, ਕਿਸਾਨਾਂ ਦੇ ਕਰਜ਼ੇ ਮੁਆਫ਼ ਕਰਨ 'ਚ ਕਾਮਯਾਬ ਹੋ ਗਏ, ਸੋ ਉਹਨਾਂ ਨੂੰ ਉਹ ਫੀਅਰ ਜਿਹੜਾ ਸਤਾ ਰਿਹਾ, ਹੋਰ ਸਾਡੇ ਨਾਲ ਕੋਈ ਪਰਸਨਲ ਥੋੜ੍ਹੀ ਆ। ਜਗਤਾਰ ਸਿੰਘ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੀਅਰ ਸਤਾ ਰਿਹਾ, ਡਰ ਸਤਾ ਰਿਹਾ, ਉਹ ਤਾਂ ਤੁਹਾਡੇ ਵਿਰੋਧੀ ਤਾਂ ਕਹਿੰਦੇ ਆ ਇਸ ਵਾਰ ਵੀ ਤੁਹਾਡੀ ਸਰਕਾਰ ਹੈ, ਸੋਸ਼ਲ ਮੀਡੀਆ 'ਤੇ ਬਣਨੀ ਹੈ ਜਿਵੇਂ ਪਿਛਲੀ ਵਾਰ ਬਣਾ ਲਈ ਤੁਸੀਂ। ਨਹੀਂ ਦੇਖੋ, ਪਿਛਲੀ ਵਾਰੀ ਵੀ ਸੋਸ਼ਲ ਮੀਡੀਆ ਦੀ ਕੇਪੀ ਸਿੰਘ ਜੀ ਕੋਈ ਗੱਲ ਨਹੀਂ, ਥੋੜ੍ਹੀ ਥੋੜ੍ਹੀਆਂ ਵੋਟਾਂ 'ਤੇ ਅਸੀਂ ਹਾਰੇ ਹਾਂ। ਦੇਅਰ ਵਰ ਨੰਬਰ ਆਫ ਫੈਕਟਰਸ ਜਿਹੜੇ ਹੁਣ ਉਸ ਬਾਰੇ ਨਹੀਂ ਹੈਗੀ ਅੱਜ ਡਿਬੇਟ। ਮੈਂ ਕਿਹਾ ਨਾ ਸਭ ਤੋਂ ਵੱਡਾ ਫੈਕਟਰ ਇਹ ਆ ਵੀ ਇਹਨਾਂ ਨੇ ਕ੍ਰੋਸ ਵੋਟਿੰਗ ਕੀਤੀ ਹੈ ਆਪਸ ਵਿੱਚ ਹੀ। ਕੈਪਟਨ ਅਮਰਿੰਦਰ ਸਿੰਘ ਲੰਬੀ ਗਏ ਆ ਉੱਥੋਂ, ਸੁਖਵੀਰ ਬਾਦਲ ਜੀ ਦੇ ਹਲਕੇ 'ਚ ਵੀ ਇੱਕ ਇਹਨਾਂ ਦੇ ਕਾਂਗਰਸੀ MP ਗਏ ਆ, ਉੱਥੇ ਜਾ ਕੇ ਇਲੈਕਸ਼ਨ ਲੜੀ ਹੈ, ਦੋ ਥਾਵਾਂ ਤੋਂ ਲੜੀ ਸੀ ਉਹਨਾਂ ਨੇ ਵੀ, ਤੇ ਹੋਰ ਵੀ ਬਹੁਤ ਕੁਛ ਜਿਹੜਾ ਅਜੇ ਤੱਕ ਇਹਨਾਂ ਨੇ ਉਹ ਮੌੜ ਬੰਬ ਧਮਾਕੇ ਵਾਲੀ ਇਨਕੁਆਇਰੀ ਅਜੇ ਤੱਕ ਨਹੀਂ ਕਰਾਈ ਇਹਨਾਂ ਦੀ ਸਰਕਾਰ ਹੈ। ਉਹਦੇ ਨਾਲ ਵੀ ਲੋਕਾਂ ਨੂੰ ਡਰਾਇਆ ਕਿ ਆਮ ਆਦਮੀ ਪਾਰਟੀ ਕੋਲੋਂ ਹਾਲਾਤ ਨਹੀਂ ਸੰਭਲਣੇ ਜਾਂ ਕਿੱਦਾਂ, ਹੋਰ ਬਹੁਤ ਫੈਕਟਰ ਨੇ। ਠੀਕ ਹੈ, ਅਮਰਿੰਦਰ ਸਿੰਘ ਉਹਨਾਂ ਦੇ ਕਰਪਸ਼ਨ ਦੇ ਕੇਸ ਵਾਪਸ ਲਏ, ਬਾਦਲ ਸਾਹਿਬ ਨੇ ਸਰਕਾਰ ਖਤਮ ਹੋਣ ਤੋਂ ਪਹਿਲਾਂ। ਚਲੋ ਮੈਂ ਅੱਗੇ ਰਲ ਗਿਆ ਸੀ ਵਾਪਸ ਆਊਂਗਾ ਜਗਤਾਰ ਸਿੰਘ ਜਿਹੜਾ। ਅਰਸ਼ਪ੍ਰੀਤ ਖੜਿਆਲ, ਪਹਿਲਾਂ ਪੰਜਾਬ ਵਿੱਚ ਲਿਖਿਆ ਗਿਆ ਸੀ ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਅਸੀਂ ਪੁੱਛ ਰਹੇ ਹਾਂ ਕੈਪਟਨ ਬਨਾਮ ਕੇਜਰੀਵਾਲ, ਪੰਜਾਬ ਕਿਸ ਦੇ ਨਾਲ? ਮਿਸਟਰ ਖੜਿਆਲ, ਪੰਜਾਬ ਜੀ ਕੈਪਟਨ ਸਾਹਿਬ ਨਾਲ ਹੈ, ਇਹਦੇ ਵਿੱਚ ਕੋਈ ਦੋ ਰਾਏ ਹੋਣੀ ਨਹੀਂ ਚਾਹੀਦੀ। ਮੈਂ ਕੇਜਰੀਵਾਲ ਸਰਕਾਰ ਤੇ ਸਿੱਧਾ ਆਉਣਾ ਚਾਹੁੰਦਾ। 4 ਸਾਲਾਂ ਦੇ ਵਿੱਚ ਇਹਨਾਂ ਨੇ ਕਿੰਨੀਆਂ ਵਿਜ਼ਿਟਸ ਕੀਤੀਆਂ ਪੰਜਾਬ ਦੇ ਵਿੱਚ, ਕਿੰਨੇ ਇਹਨਾਂ ਨੇ ਪੰਜਾਬ ਦੇ ਇਸ਼ੂ ਜਿਹੜੇ ਹੈ ਐਡਰੈਸ ਕੀਤੇ ਹੈ,
ਕਿੰਨੇ ਲੋਕਾਂ ਦੀਆਂ ਗ੍ਰੀਵੈਂਸਸ ਨੂੰ ਸੋਲਵ ਕੀਤਾ। ਇਹਨਾਂ ਦੇ 20 ਤੋਂ ਵੱਧ ਐਮਐਲਏ ਸੀਗੇ, ਇਹਨਾਂ ਨੇ ਪਰਵਾਹ ਕੀਤੀ ਉਹਨਾਂ ਦੀ। ਇਹਨਾਂ ਨੇ ਜਿਹੜਾ ਸੁੱਚਾ ਸਿੰਘ ਛੋਟੇਪੁਰ ਸੀ ਉਹਨੂੰ ਕੱਢ ਕੇ ਬਾਹਰ ਮਾਰਿਆ, ਜਿਹੜਾ ਮੈਂਟਰ ਸੀਗਾ ਉਹਨੂੰ ਕੱਢ ਕੇ ਬਾਹਰ ਮਾਰਿਆ, ਫਾਊਂਡਰ ਸੀ ਕੋ ਫਾਊਂਡਰ ਯੋਗੇਂਦਰ ਯਾਦਵ ਉਹਨੂੰ ਕੱਢ ਕੇ ਬਾਹਰ ਮਾਰਿਆ, ਆਪਦੇ ਲੀਡਰ ਆਫ ਆਪੋਜੀਸ਼ਨ ਨੂੰ ਵਾਇਆ ਟਵੀਟ ਰਿਮੂਵ ਕੀਤਾ। ਜਿਹੜੇ ਐਮਐਲਏ ਦੂਜੀ ਪਾਰਟੀਜ਼ ਨੂੰ ਮਾਈਗ੍ਰੇਟ ਕਰ ਰਹੇ ਸੀ ਉਹਨਾਂ ਨੂੰ ਨਹੀਂ ਰੋਕਿਆ। ਇਹ ਪਾਰਟੀ ਇਜ਼ ਅ ਥ੍ਰੀ ਲੈਗਡ ਚੇਅਰ, ਇਟ ਡਸ ਨਾਟ ਹੈਵ ਐਨੀ ਬੈਲੈਂਸ ਐਟ ਆਲ। ਦੂਜੀ ਗੱਲ ਮੈਂ ਇਹ ਕਰਨਾ ਚਾਹੁੰਦਾ ਹੈ, ਇਹ ਉਹੀ ਸਰਕਾਰ ਕਹਿੰਦੀ ਰਹੀ ਹੈ ਕਿ ਪੰਜਾਬੀ ਫਾਰਮਰਸ ਰਿਸਪੋਂਸੀਬਲ ਹੈ ਪੋਲਿਊਸ਼ਨ ਲਈ, ਬੀਐਸ ਡਬਲ ਬਰਨਿੰਗ ਕਰਦੇ ਤੇ ਪੋਲਿਊਸ਼ਨ ਦਿੱਲੀ ਪਹੁੰਚਦਾ। ਨਾਲੇ ਕਹਿੰਦੇ ਰਹੇ ਹੈ ਕਿ ਫਾਰਮ ਲਾਸ ਮਾੜੇ ਹੈ, ਤੇ ਔਨ ਦੀ ਅਦਰ ਹੈਂਡ ਇਹਨਾਂ ਨੇ ਕੀਤਾ ਕਿ 23 ਨਵੰਬਰ ਨੂੰ ਵਾਇਆ ਗਜ਼ੇਟ ਨੋਟੀਫਿਕੇਸ਼ਨ ਫਾਰਮ ਲਾਸ ਪਾਸ ਕੀਤੇ, ਪੰਜਾਬ ਸਰਕਾਰ ਨੇ ਰੱਦ ਕੀਤੇ। ਇਹਨਾਂ ਨੇ ਰੱਦ ਤਾਂ ਕੀ ਕਰਨੇ ਸੀ, ਉਹਨਾਂ ਨੂੰ ਪਾਸ ਕਰਤਾ। ਨਾਲੇ ਲਾਸਟ ਬਟ ਨਾਟ ਦ ਲੀਸਟ, ਇਹ ਦੇਖੋ ਦੋਗਲੀ ਰਾਜਨੀਤੀ ਕਰਦੇ ਆ, ਪਹਿਲਾਂ ਤਾਂ ਮਜੀਠੀਏ ਤੇ ਐਲੀਗੇਸ਼ਨ ਲਾ ਤੇ ਡਰੱਗ ਤੇ, ਉਹ ਤੋਂ ਬਾਅਦ ਮਾਫ਼ੀ ਮੰਗ ਲਈ। ਇਹਨਾਂ ਦਾ ਕੋਈ ਨਾ ਤਾਂ ਵੋਟ ਹੈਗਾ, ਨਾ ਇਹਨਾਂ 'ਚ ਕੌਨਫੀਡੈਂਸ ਹੈਗਾ, ਨਾ ਇਹਨਾਂ ਦੀ ਕੋਈ ਕ੍ਰੈਡੀਬਿਲਿਟੀ ਹੈ। ਮੈਂ ਇੱਕ ਚੀਜ਼ ਹੋਰ ਮੈਂਸ਼ਨ ਕਰਦਾ, ਦਿੱਲੀ ਹਾਈ ਕੋਰਟ ਨੇ ਸਲੈਮ ਕੀਤਾ ਕੇਜਰੀਵਾਲ ਸਰਕਾਰ ਨੂੰ ਵਾਰ ਵਾਰ ਕਿ ਬਲੈਕ ਮਾਰਕੀਟਿੰਗ ਆਕਸੀਜਨ ਜਿਹੜੇ ਸਿਲੰਡਰ ਆ ਉਹਨਾਂ ਦੀ ਕਿਉਂ ਨੀ ਰੋਕੀ। ਨਾਲੇ ਇਹਨਾਂ ਤੇ ਐਲੀਗੇਸ਼ਨ ਹੈਗੇ ਹੈ ਕਿ ਇਹਨਾਂ ਨੇ ਵਧਾ ਚੜਾ ਕੇ ਆਕਸੀਜਨ ਡਿਮਾਂਡ ਦਿਖਾਈ ਹੈ ਤਾਂ ਕਿ ਇਹ ਵੋਟ ਬੈਂਕ ਪੋਲੀਟਿਕਸ ਕਰ ਸਕਣ। ਨਾਲੇ ਇਹਨਾਂ ਕਰਕੇ 24,000 ਤੋਂ ਵੱਧ ਲੋਕ ਦਿੱਲੀ ਦੇ ਵਿੱਚ ਮਰੇ ਹੈ। ਇਹਨਾਂ ਤੋਂ ਆਪਦੀ ਸਟੇਟ ਖੜਿਆਲ ਸਾਹਿਬ ਆਪਾਂ ਇਸ਼ੂ ਤੇ ਆ ਜੀਏ। ਤੁਹਾਨੂੰ ਡਰ ਕਿਉਂ ਲੱਗਦਾ? ਸਵਾਲ ਤਾਂ ਇਹ, ਆਮ ਆਦਮੀ ਪਾਰਟੀ ਕਹਿੰਦੀ ਹੈ ਡਰਦੇ ਹੋ ਤੁਸੀਂ, ਪਰਮਿਸ਼ਨ ਦੇਣ ਤੋਂ ਤੁਹਾਨੂੰ ਡਰ ਲੱਗੀ ਜਾਂਦਾ? ਜੇ ਪਰਮਿਸ਼ਨ ਦੇਣੀ ਹੈ ਤੁਸੀਂ ਚੰਗੀ ਤਰ੍ਹਾਂ ਦਿਓ ਨਾ ਪਰਮਿਸ਼ਨ ਉਹਨਾਂ ਨੂੰ। ਪੀਸੀ ਕਰ ਰਹੇ ਤੇ ਤੁਹਾਨੂੰ ਕੋਈ ਦਿੱਕਤ ਹੈ? ਡਰਦੇ ਕਿਉਂ ਤੁਸੀਂ? ਸਿੰਘ ਸਾਹਿਬ ਦੇਖੋ, ਤੁਸੀਂ ਸਮਝਦਾਰ ਹੋ, ਕੋਵਿਡ ਦਾ ਡੈਲਟਾ ਵੇਰੀਐਂਟ ਆਇਆ ਹੋਇਆ, ਉਹ ਕਿਡਨੀਆਂ ਨੂੰ ਸਿੱਧਾ ਪੈਂਦਾ। ਜੇ ਇਸ ਮਾਹੌਲ ਦੇ ਵਿੱਚ ਅਸੀਂ ਪੰਜਾਬੀਆਂ ਦੀ ਫਿਕਰ ਨਹੀਂ ਕਰਾਂਗੇ ਤੇ ਕੇਜਰੀਵਾਲ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ? ਦੇਖੋ, ਅਸੀਂ ਸਟੈਪ ਲਿਆ ਟੂ ਮੇਕ ਸ਼ੋਰ ਕਿ ਸੋਸ਼ਲ ਡਿਸਟੈਂਸਿੰਗ ਮੇਨਟੇਨ ਰਵੇ। ਅਸੀਂ ਕੋਈ ਪੋਲੀਟੀਕਲ ਰੈਲੀਜ਼, ਕੈਂਪੇਨਸ, ਪ੍ਰੈਸ ਕਾਨਫਰੰਸਿਸ ਕਰ ਨਹੀਂ ਰਹੇ। ਨਾਲੇ ਇਹ ਆਪਦੀ ਲਾਈਫਸ ਤਾਂ ਐਂਡੇਂਜਰ ਕਰ ਹੀ ਰਹੇ ਆ, ਪੰਜਾਬੀਆਂ ਦੀ ਲਾਈਫਸ ਨੂੰ ਵੀ ਐਂਡੇਂਜਰ ਕਰ ਰਹੇ ਆ, ਜਸਟ ਬਿਕੋਜ਼ ਦੇ ਵਾਂਟ ਟੂ ਵਿਨ ਇਲੈਕਸ਼ਨਸ। ਇਲੈਕਸ਼ਨਸ ਦੇ ਟਾਈਮ ਆ ਜਾਂਦੇ ਆ, ਜੇ ਇਲੈਕਸ਼ਨਸ ਇਹਨਾਂ ਦੇ 2-3 ਐਮਐਲਏ ਵੀ ਹੋਣ, ਤੁਸੀਂ ਐਡਮਿਟ ਕਰਦੇ ਹੋ, ਤੁਸੀਂ ਐਡਮਿਟ ਕਰਦੇ ਹੋ ਆਰਸ਼ਪੀ ਖਟਿਆਲ, ਇਸੇ ਲਈ ਤੁਸੀਂ ਪਰਮਿਸ਼ਨ ਨਹੀਂ ਦੇ ਰਹੇ ਇਹਨਾਂ ਨੂੰ? ਦੇਖੋ, ਪਰਮਿਸ਼ਨ ਮੈਂ ਦੇਣ ਤੇ ਨਾ ਦੇਣ ਤੇ ਕਮੈਂਟ ਕਰਨਾ ਨਹੀਂ, ਪਰ ਮੈਂ ਇਹ ਤੁਹਾਨੂੰ ਦੱਸ ਰਿਹਾ ਕਿ ਡੈਲਟਾ ਵੇਰੀਐਂਟ ਦੇ ਕੇਸਿਸ ਪੰਜਾਬ ਦੇ ਵਿੱਚ ਆ ਚੁੱਕੇ ਆ, ਤੇ ਇਟ ਇਜ਼ ਵੈਰੀ ਇੰਪੋਰਟੈਂਟ ਕਿ ਘੱਟ ਤੋਂ ਘੱਟ ਘੱਟ ਹੋਵੇ ਤੇ ਘੱਟ ਤੋਂ ਘੱਟ ਰਾਜਨੀਤੀ ਇਸ ਚੀਜ਼ ਤੇ। ਜਿਹੜਿਆ ਘਰ ਘੇਰੀ ਜਾਂਦੇ ਕੁੰਵਰ ਵਿਜੇ ਪ੍ਰਤਾਪ ਦਾ, ਜਿਹੜਾ ਘਰ ਘੇਰੀ ਜਾਂਦੇ ਰਾਜ ਕੁਮਾਰ ਵਿਰਕੇ ਹਰਾਂ ਦਾ, ਉਹਨਾਂ ਨਾਲ ਕੋਈ ਡੈਲਟਾ ਵੇਰੀਐਂਟ ਦਾ ਕੋਈ ਅਸਰ ਨਹੀਂ ਹੁੰਦਾ ਉਹਦੇ ਉੱਥੇ? ਨਹੀਂ ਕੋਈ ਅਸਰ? ਦੇਖੋ, ਜਿਹੜੇ ਬੇਰੁਜ਼ਗਾਰ, ਸੁਣ ਲਓ ਸਰ ਖਟਿਆਲ ਸਾਹਿਬ, ਸੁਣ ਲਓ, ਬੇਰੁਜ਼ਗਾਰ ਟੀਚਰ ਜਿਹੜੇ ਸੜਕਾਂ 'ਤੇ ਫਿਰਦੇ ਆ ਉਹਨਾਂ ਦੇ ਤੁਸੀਂ ਡੰਡੇ ਭਰਾਉਂਦੇ ਹੋ, ਜਿਹੜੇ ਸਿਆਸੀ ਆਗੂ ਪ੍ਰੋਟੈਸਟ ਕਰਦੇ ਉਹਨਾਂ ਨੂੰ ਤੁਸੀਂ ਕੁਛ ਵੀ ਨਹੀਂ ਕਹਿੰਦੇ? ਖਟਿਆਲ ਸਾਹਿਬ, ਤੁਸੀਂ ਨੰਬਰ ਆਫ ਲੋਕ ਚੱਕ ਕੇ ਦੇਖ ਲਓ, ਜਿਨ੍ਹਾਂ ਨੇ ਪਹਿਲਾਂ ਹੈਲਥ ਮਿਨਿਸਟਰ ਦੇ ਘਰ ਦੇ ਬਾਹਰ ਘਿਰਾਓ ਕੀਤਾ, ਉਹਨਾਂ ਦੇ ਨੰਬਰ ਚੈੱਕ ਕਰ ਲਓ, ਫਿਰ ਬੀਜੇਪੀ ਦੇ ਨੰਬਰ ਚੈੱਕ ਕਰ ਲਓ, ਜਿਹੜਾ ਵੈਸਟ ਬੰਗਾਲ ਤੇ ਬਿਹਾਰ ਦੇ ਵਿੱਚ ਉਹਨਾਂ ਨੇ ਕੈਂਪੇਨਸ ਰੈਲੀਜ਼ ਕੀਤੀਆਂ, ਫਿਰ ਤੁਸੀਂ ਨੰਬਰ ਚੈੱਕ ਕਰ ਲਓ ਆਮ ਆਦਮੀ ਪਾਰਟੀ ਦਾ, ਕਿੰਨੀ ਵਾਰੀ ਇਹਨਾਂ ਨੇ ਮੀਟਿੰਗਸ ਕੀਤੀ ਹੈ, ਕੋਲੈਬੋਰੇਸ਼ਨ ਕੀਤੀ ਹੈ, ਕੀ ਕੁਛ ਕੀਤਾ, ਕੱਟ ਕੀਤਾ, ਤੇ ਹਜੇ ਵੀ ਇਫ ਕਾਂਗਰਸ ਇਜ਼ ਰਿਸਪੋਂਸਿਬਲ ਫਾਰ ਦੈਟ, ਆਈ ਬਿਲੀਵ ਦੇਰ ਇਜ਼ ਨੋ ਟ੍ਰਾਂਸਪੇਰੈਂਸੀ ਐਟ ਆਲ। ਆਮ ਆਦਮੀ ਪਾਰਟੀ ਨੂੰ ਇਹ ਸਮਝਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਦੀ ਜਾਨ ਬਹੁਤ ਕੀਮਤੀ ਹੈ, ਤੇ ਸਾਨੂੰ ਘੱਟ ਤੋਂ ਘੱਟ ਲੋਕਾਂ ਨੂੰ ਮਿਲਣਾ ਚਾਹੀਦਾ, ਘੱਟ ਤੋਂ ਘੱਟ ਰੈਲੀਜ਼, ਕੈਂਪੇਨਸ, ਮੀਟਿੰਗਸ ਕਰਨੀਆਂ ਚਾਹੀਦੀਆਂ। ਉਹ ਸਮਝ ਨਹੀਂ ਰਹੇ ਬਿਕੋਜ਼ ਦੇ ਓਨਲੀ ਕੇਅਰ ਅਬਾਊਟ ਪੋਲਿਟਿਕਸ ਐਂਡ ਵੋਟ ਬੈਂਕ, ਦੈਟਸ ਇਟ। ਚਲੋ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਸਾਰੀ ਪੋਲਿਟਿਕਸ ਜਿਹੜੀ ਉਹ ਕਰੋਨਾ ਤੇ ਆ ਕੇ ਰੁਕ ਜਾਂਦੀ ਹੈ, ਕਰੋਨਾ ਦੇ ਜ਼ਰੀਏ ਇਹ ਪੋਲਿਟਿਕਸ ਕਿਸ ਤਰੀਕੇ ਨਾਲ ਚੱਲਦੀ ਹੈ ਉਹ ਤੁਹਾਡੇ ਸਾਹਮਣੇ ਆ। ਪਰ ਅਰਵਿੰਦ ਕੇਜਰੀਵਾਲ ਪੰਜਾਬ ਵਿੱਚ ਕਿਹੜੇ ਐਲਾਨ ਕਰਨ ਜਾ ਰਹੇ ਆ ਕਿ ਉਹਨਾਂ ਦਾ ਡਰ ਤਾਂ ਨਹੀਂ ਸਤਾ ਰਿਹਾ? ਅਰਵਿੰਦ ਕੇਜਰੀਵਾਲ ਦੀ ਪਾਵਰ ਪਲਾਨ ਆ, ਜਿਹੜਾ ਪਾਵਰ ਪਲਾਨ ਹੈ ਉਹਦੇ 'ਤੇ ਕਮਸਾਨ ਤਾਂ ਨਹੀਂ? ਵਾਪਸ ਆ ਰਿਹਾ ਸਵਾਲ ਜਿਹੜਾ ਪੁੱਛ ਰਹੇ ਹਾਂ ਇਸ ਡਿਬੇਟ ਵਿੱਚ, ਕੇਜਰੀਵਾਲ ਦੇ ਦੌਰੇ ਤੋਂ ਪਹਿਲਾਂ ਪਰਮਿਸ਼ਨ ਵਾਲਾ ਕਲੇਸ਼, ਕਿਹੜੀ ਪੋਲਿਟਿਕਸ ਦਾ ਏਜੰਡਾ? ਤਾਰਨੀ ਸਾਹਿਬ, ਤੁਸੀਂ ਕਾਂਗਰਸ ਸਰਕਾਰ ਦੇ ਇਸ ਮੁੱਦੇ 'ਤੇ ਉਹਨਾਂ ਦਾ ਵਿਰੋਧ ਕਰਦੇ ਹੋ, ਜਿਵੇਂ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ ਕਿ ਸਾਨੂੰ ਪਰਮਿਸ਼ਨ ਨਹੀਂ ਦਿੱਤੀ, ਅਤੇ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਸਾਰੇ ਡਰਾਮਾ ਕਰਦੇ ਪਏ ਆ? ਵੈਸੇ ਕੇਪੀ ਜੀ, ਸਵਾਲ ਇਹ ਹੈਗਾ ਕਿ ਆਮ ਆਦਮੀ ਪਾਰਟੀ ਡਰਾਮਾ ਕਰਦੀ ਹੈ ਔਰ ਇਹ ਡਰਾਮੇ ਤੋਂ ਡਰਦੇ ਆ? ਦੇਖੋ, ਜੇ ਉਹਨਾਂ ਨੇ ਪਰਮਿਸ਼ਨ ਮੰਗੀ ਹੈ ਤਾਂ ਇਹਨਾਂ ਨੂੰ ਦੇਣੀ ਚਾਹੀਦੀ ਹੈ। ਇਹਨਾਂ ਨੂੰ ਇਹ ਵੀ ਗੱਲ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਇਹ ਜਿਹੜੇ ਡੈਲਟਾ ਵੇਰੀਐਂਟ ਦੀ ਗੱਲ ਕਰ ਰਹੇ ਹੈਗੇ ਆ ਕਿ ਇਹਦੇ ਤੋਂ ਕਿੰਨਾ ਕਿ ਇਹਨਾਂ ਨੇ ਹੁਣ ਤੱਕ ਜਿਹੜਾ ਹੈਗਾ ਕੰਟਰੋਲ ਕੀਤਾ ਹੈਗਾ। ਤੁਸੀਂ ਦੇਖੋ ਕਿ ਕੱਲ
26 जून आले दिन और उस दा की हालात होया किस तरह दा होया कि मैनू एक भी प्रेस कॉन्फ्रेंस या एक भी प्रेस नोट जिहड़ा हैगा कैप्टन अमरिंदर सिंह उहनां दा तुसीं दिखा दिओ जिहदे च उहनां ने कहा होवे कि डेल्टा करके असीं जिहड़ा हैगा इस चीज़ दी बिल्कुल परमिशन नहीं दिंदे असीं किसे नूं कट्ठे नहीं होण देना। और दूजी गल मैं तां इह गल कहिंदा हैगा कि देखो इहनां नूं वादे करन देना चाहीदा हैगा आ ਇਹ ਲੋਕਾਂ ਦੇ ਸਾਹਮਣੇ ਆਉਣ ਲੋਕਾਂ ਨੂੰ ਕਹਿਣ ਕੀ ਕਹਿਣਾ ਚਾਹੁੰਦੇ ਹੈਗੇ ਆ ਇਹਨਾਂ ਨੇ ਪਿਛਲੇ ਟਾਈਮ ਦੇ ਵਿੱਚ ਦੇਖੋ ਇੱਕ ਆਪੋਜੀਸ਼ਨ ਦਾ ਜਿਹੜਾ ਰੋਲ ਸੀ ਉਹਦਾ ਇਹਨਾਂ ਦਾ ਕੀ ਹਾਲ ਹੋਇਆ ਹੈਗਾ ਜੇ ਇਹ ਆਪਣੀ ਗੱਲ ਕਰਨ ਗਈ ਨਹੀਂ ਉਹ ਤਾਂ ਲੋਕਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਇਹਨਾਂ ਦੇ ਇਹ ਕੀ ਚਾਹੁੰਦੇ ਹੈਗੇ ਕੀ ਗੱਲ ਕਰਨਾ ਚਾਹੁੰਦੇ ਹੈਗੇ ਠੀਕ ਹੈ। ਹਾਂ ਮਿਸਟਰ ਖੜਿਆਲ ਬੋਲੋ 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 ਮੇਰਾ ਧਾਰਨੀ ਸਾਹਿਬ ਨੂੰ ਇੱਕ ਸਵਾਲ ਹੈ ਬੜਾ ਕਲੀਅਰ ਹੈ ਤੇ ਮੈਂ ਕਲੀਅਰ ਆਨਸਰ ਚਾਹੁੰਦਾ ਹਾਂ ਇਹ ਸੁਜੈਸਟ ਕੀ ਇਹ ਚੀਜ਼ ਕਰ ਰਹੇ ਹੈ ਕਿ ਜਿਹੜੇ ਫਾਰਮਰਸ ਨੇ ਪ੍ਰੋਟੈਸਟ ਕੀਤਾ ਇਹ ਸਭ ਕੁਝ ਕੀਤਾ ਕਿ ਉਹ ਗਲਤ ਹੈ। ਮੈਂ ਇੱਕ ਚੀਜ਼ ਇੱਥੇ ਸਪੈਸੀਫਾਈ ਕਰ ਦੇਣਾ ਚਾਹੁੰਦਾ ਕਿ ਪੋਲਿਟਿਕਸ ਕਰਕੇ ਕੈਂਪੇਨ ਕਰਨੀ ਲੋਕਾਂ ਦਾ ਇਕੱਠ ਕਰਨਾ ਇਜ਼ ਡਿਫਰੈਂਟ ਤੇ ਆਪਦੇ ਹੱਕਾਂ ਦੀ ਲੜਾਈ ਲੜਨੀ ਪੰਜਾਬ ਨੂੰ ਖਤਮ ਕਰ ਦੂ ਜਿਹੜੇ ਫਾਰਮ ਲਾਜ਼ ਹੈਗੇ ਆ ਉਹ ਚੀਜ਼ ਲਈ ਲੜਨਾ ਇਜ਼ ਅ ਡਿਫਰੈਂਟ ਥਿੰਗ। ਖੜਿਆਲ ਸਾਹਿਬ ਸੁਣ ਲਈਏ ਸਰ ਹੁਣ ਸੁਣ ਲਈਏ ਹਾਂ ਬੋਲੋ ਮਿਸਟਰ ਧਾਰਨੀ। ਦੂਜੀ ਗੱਲ ਇਹ ਹੈਗੀ ਆ ਕਿਸਾਨਾਂ ਨੇ ਇਹ ਜ਼ੋਰ ਲਾ ਲੈਣ ਫਿਰ ਵੀ ਨਹੀਂ ਹਟਣਗੇ ਕਿਸਾਨਾਂ ਦੇ ਪ੍ਰੋਟੈਸਟ ਦੇ ਵਿੱਚ ਅਸੀਂ ਵਿੱਚ ਹੈਗੇ ਆ ਔਰ ਕਿਸਾਨਾਂ। ਔਰ ਦੂਜੀ ਗੱਲ ਕਰੋਨਾ ਤਾਂ ਇਹਨਾਂ ਦਾ ਪਾਲਤੂ ਪੁੱਤ ਹੈ ਜਿੱਥੇ ਚਾਹੁੰਦੇ ਆ ਉੱਥੇ ਛੱਡਦੇ ਆ ਕਰੋਨਾ ਨੂੰ ਅੱਜ ਲਿਆ ਕੇ ਕੇਜਰੀਵਾਲ ਉੱਪਰ ਲੱਗੇ ਪਿਆ ਪਹਿਲਾਂ ਇਹ ਕਿਸਾਨਾਂ ਦੇ ਉੱਤੇ ਚੜਨ ਲੱਗੇ। ਠੀਕ ਠੀਕ ਜਗਤਾਰ ਸਿੰਘ ਜਿਹੜਾ ਤੁਹਾਨੂੰ ਕਾਰਨ ਕਰੋਨਾ ਵਾਲਾ ਦੱਸਿਆ ਗਿਆ ਕੀ ਕਾਰਨ ਦੱਸਿਆ ਗਿਆ? ਸਾਨੂੰ ਕਾਰਨ ਹਾਲ ਦੀ ਘੜੀ ਨਾਲ ਕੋਈ ਨੀ ਦੱਸਿਆ ਹੈਗਾ ਜੇ ਕਾਰਨ ਹੋਵੇ ਤਾਂ ਅਰਸ਼ਪ੍ਰੀਤ ਹੁਣੀ ਬੈਠੇ ਆ ਇਹ ਬੋਲਣ ਕੁਛ। ਕਾਰਨ ਇਹਨਾਂ ਦਾ ਇਹੀ ਆ ਵੀ ਜੋ ਕੁਛ ਜੋ ਇਹ ਕਾਰਨ ਤਾਂ ਠੀਕ ਹੈ ਜੇ ਉਹੀ ਜਾਂ ਸਿਮੀਲਰ ਚੀਜ਼ ਅਸੀਂ ਕਰੀਏ ਤਾਂ ਉਹਦੇ ਵਿੱਚ ਫਿਰ ਕਰੋਨਾ ਜਾਂ ਕੋਈ ਹੋਰ ਬਹਾਨਾ ਆ ਜਾਂਦਾ ਹੈ। ਇਹ ਅਰਸ਼ਦੀਪ ਕਹਿ ਰਹੇ ਸੀਗੇ ਕਿ ਕੇਜਰੀਵਾਲ ਪਹਿਲਾਂ ਕਿੱਥੇ ਸੀ? ਅਰਸ਼ਦੀਪ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੇ ਜਿੱਦਾਂ ਤੁਹਾਡੇ ਰਾਸ਼ਟਰੀ ਕਨਵੀਨਰ ਰਾਹੁਲ ਜੀ ਕਿੰਨੀ ਕੁ ਵਾਰੀ ਆਉਂਦੇ ਆ ਇੱਥੇ ਪੰਜਾਬ ਚ ਉਹਨੂੰ ਹਰ ਗੱਲ ਨੂੰ 1500 ਦੋਸ਼ ਲਾ ਦਿਓ ਉਹ ਚੀਜ਼ ਛੱਡ ਦਿਓ ਹੁਣ ਤੁਸੀਂ ਐਕਸਪੋਜ਼ ਹੋ ਚੁੱਕੇ ਹੋ। ਚਲੋ ਠੀਕ ਦਿੱਲੀ ਚ ਤੁਸੀਂ ਆਪਣੀ ਖਿਚੜੀ ਪਕਾ ਰਹੇ ਹੋ ਹਾਂਜੀ ਅਰਵਿੰਦ ਕੇਜਰੀਵਾਲ ਚ ਰੇਸ ਲੱਗੀ ਹੋਈ ਹੈ ਕਿਹੜਾ ਮੁੱਦਿਆਂ ਦੀ ਗੱਲ ਹੈ ਜਿਹੜੀ ਉਹ ਇਲੈਕਸ਼ਨ ਦੇ ਦਿਨਾਂ ਚ ਆ ਕੇ ਕਰਦਾ ਇਹੀ ਰੇਸ ਹੈ ਪ੍ਰਸ਼ਨ ਮਨਜੀਤ ਸਿੰਘ ਪਾਵਰ ਪਲਾਂਟ ਤੇ ਕਮਸਾਨ ਹੈ ਸਾਰਾ ਕਿਉਂਕਿ ਪੰਜਾਬ ਦੇ ਵਿੱਚ ਪਾਵਰ ਦਾ ਮੁੱਦਾ ਬਹੁਤ ਵੱਡਾ ਹੈ। ਦੇਖੋ ਤੁਹਾਨੂੰ ਯਾਦ ਹੋਣਾ ਆ ਕਿ ਆਮ ਆਦਮੀ ਪਾਰਟੀ ਕੇਪੀ ਸਿੰਘ ਕਾਫੀ ਦੇਰ ਤੋਂ ਇਹ ਗਰਾਊਂਡ ਤਿਆਰ ਕਰ ਰਹੀ ਸੀ ਉਹ ਬਿਜਲੀ ਦੇ ਬਿੱਲਾਂ ਤੇ ਬਿਜਲੀ ਦੇ ਰੇਟਾਂ ਤੇ ਹੋਰ ਕਈ ਕੁਛ ਮਜ਼ਾਰੇ ਪ੍ਰੋਟੈਸਟ ਜਗ੍ਹਾ ਜਗ੍ਹਾ ਕਰ ਰਹੀ ਸੀ ਉਹਨਾਂ ਦੀ ਉਹ ਪਲੈਨਿੰਗ ਦਾ ਹਿੱਸਾ ਸੀ ਕਿ ਅਸੀਂ ਇਸ ਨੂੰ ਇਸ ਵਾਰੀ ਚੋਣਾਂ ਦਾ ਮੁੱਦਾ ਬਣਾਉਣਾ। ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਕਿਉਂਕਿ ਜਦੋਂ ਕੇਜਰੀਵਾਲ ਸੱਤਾ ਦੇ ਵਿੱਚ ਦਿੱਲੀ 'ਚ ਆਇਆ ਸੀ ਤੇ ਉਹਨੇ ਵੀ ਤੇ ਬਿਜਲੀ ਦੇ ਖੰਭੇ ਤੇ ਚੜ੍ਹ ਕੇ ਕਨੈਕਸ਼ਨ ਕੱਟੇ ਸੀ ਤੇ ਉਹ ਚੀਫ ਮਿਨਿਸਟਰ ਬਣ ਗਏ ਸੀ ਤੇ ਇਹਨਾਂ ਨੂੰ ਲੱਗਾ ਕਿ ਇਹ ਬੜਾ ਕਰੂਸ਼ੀਅਲ ਹੁੰਦਾ। ਤੁਸੀਂ ਵੀ ਉਹਨਾਂ ਦਾ ਟਵੀਟ ਪੜਿਆ ਹੋਣਾ, ਮੈਂ ਵੀ ਪੜਿਆ। ਇੱਕ ਅਜੀਬ ਜੀ ਗੱਲ ਹੈਗੀ ਕਿ ਜੋ ਵੀ ਕੋਈ ਰਾਹਤ ਦੇਣੀ ਆ ਉਹ ਬੜੀ ਟਾਰਗੇਟਿਡ ਢੰਗ ਦੇ ਨਾਲ ਹਰ ਕੋਈ ਬੰਦਾ ਰਾਜਨੀਤਿਕ ਲਾਹਾ ਲੈਣ ਲਈ ਬੜਾ ਸਾਫ਼ ਸਾਫ਼ ਰਸਤਾ ਆਪਣੇ ਲਈ ਬਣਾਉਂਦਾ। ਇੱਥੇ ਕੀ ਕਿਹਾ ਉਹਨਾਂ ਦਾ ਟਵੀਟ ਜੇ ਕੇਜਰੀਵਾਲ ਜੀ ਦਾ ਪੜ੍ਹੋ ਤੇ ਉਹ ਕਹਿੰਦੇ ਆ ਕਿ ਔਰਤਾਂ ਨੂੰ ਅਸੀਂ 200 ਯੂਨਿਟ ਦਿੱਲੀ ਦੇ ਵਿੱਚ ਫ੍ਰੀ ਬਿਜਲੀ ਦਿੱਤੀ ਤੇ ਔਰਤਾਂ ਬੜੀਆਂ ਖੁਸ਼ ਹੈਗੀਆਂ। ਪੰਜਾਬ ਦੇ ਵਿੱਚ ਵੀ ਔਰਤਾਂ ਬੜੀਆਂ ਪਰੇਸ਼ਾਨ ਆ ਕਿ ਜੇ ਅਸੀਂ 200 ਯੂਨਿਟ ਦੇਵਾਂਗੇ ਤੇ ਕੁਦਰਤੀ ਉਹਨਾਂ ਨੂੰ ਇਹ ਬੜਾ ਵੱਡਾ ਰਾਹਤ ਦਾ ਸੋਮਾ ਹੋਊਗਾ। ਭਾਈ ਕੀ ਬੰਦੇ ਉਸੇ ਘਰ 'ਚ ਨਹੀਂ ਰਹਿੰਦੇ, ਨਿਆਣੇ ਉਸੇ ਘਰ 'ਚ ਨਹੀਂ ਰਹਿੰਦੇ? ਕਿਉਂਕਿ 50% ਵੋਟਾਂ ਔਰਤਾਂ ਦੀਆਂ ਹੁੰਦੀਆਂ, ਔਰਤਾਂ ਦੀ ਕੋਈ ਬਹੁਤੀ ਗੱਲ ਨਹੀਂ ਕਰਦਾ। ਉਹਨਾਂ ਨੂੰ ਲੱਗਦਾ ਕਿ ਬਿਜਲੀ ਦੇ ਬਹਾਨੇ ਅਸੀਂ ਔਰਤਾਂ ਦੀ ਗੱਲ ਕਰੀਏ, ਇਹਦਾ ਮਤਲਬ 200 ਯੂਨਿਟ ਉਨੇ ਇੰਪੋਰਟੈਂਟ ਨਹੀਂ ਜਿੰਨੀਆਂ ਔਰਤਾਂ ਦੀਆਂ ਵੋਟਾਂ ਇੰਪੋਰਟੈਂਟ ਆ। ਇਹ ਸਾਰੀਆਂ ਪਾਰਟੀਆਂ ਕਰਦੀਆਂ, ਮੈਂ ਕੇਜਰੀਵਾਲ ਦਾ ਨਹੀਂ ਕਹਿ ਰਿਹਾ। ਇਹਨਾਂ ਨੇ ਔਰਤਾਂ ਦੇ
ਬੱਸਾਂ 'ਚ ਫ੍ਰੀ ਕਰ ਦਿੱਤਾ, ਬੱਸ ਆਵੇ ਜਾਂ ਨਾ ਆਵੇ, ਭਾਵੇਂ ਖੜਖੜ ਕਰਦੀ ਆ ਕਿੱਦਾਂ ਕਰਦੀ ਆ। ਕਾਂਗਰਸ ਨੇ ਔਰਤਾਂ ਦੀਆਂ ਟਿਕਟਾਂ, ਉਹਨਾਂ ਨੇ ਕਿਹਾ ਪਿਆ ਸੀ ਫਿਰ 200 ਯੂਨਿਟ ਦੇਵਾਂਗੇ। ਇਹ ਉਹੋ ਹੀ ਰੇਸ ਲੱਗ ਗਈ ਆ ਜੋ ਪਿਛਲੇ ਸਾਲ 2017 'ਚ ਚੋਣਾਂ 'ਤੇ ਸੀ। ਕੋਈ ਕਹਿੰਦਾ ਸੀ ਮੈਂ ਘਿਓ ਦਊਂਗਾ, ਦੂਜਾ ਕਹਿੰਦਾ ਸੀ ਮੈਂ ਚਾਹ ਪੱਤੀ ਦਊਂ ਅਤੇ ਨਾਲ ਖੰਡ ਵੀ ਦਊਂ, ਤੀਜਾ ਕਹਿੰਦਾ ਸੀਗਾ ਮੈਂ ਨੌਕਰ ਵੀ ਦਊਂ, ਚਾਹ ਬਣਾ ਕੇ ਵੰਡਿਆ ਵੀ ਕਰੂੰਗਾ। ਇਹ ਉਹੋ ਜਿਹੀ ਰੇਸ, ਕਿਸੇ ਨੇ ਫੋਨ ਦਿੱਤੇ, ਹੁਣ ਫੋਨ ਦਿੱਤੇ ਵੀ ਆ। ਇਹ ਕਿਹੜੇ ਕੰਮਾਂ ਦੇ ਵਿੱਚ ਸਾਡੀਆਂ ਰਾਜਨੀਤਿਕ ਪਾਰਟੀਆਂ ਪੈ ਗਈਆਂ? ਲੋਕਾਂ ਦੀਆਂ ਬੇਸਿਕ ਸਹੂਲਤਾਂ ਪੈਦਾ ਕਰਨ ਦੀ ਜਗ੍ਹਾ, ਸਿੱਖਿਆ ਤੇ ਸਿੱਖਿਆ ਜਿਹੜੀ ਆ ਦੋਵਾਂ ਨੂੰ ਲੋਕਾਂ ਨੂੰ ਮੁਫ਼ਤ ਦੇਣ ਦੀ ਜਗ੍ਹਾ, ਤੁਸੀਂ ਇਹ ਅਸੀਂ 5 ਰੁਪਈਏ ਇੱਥੇ ਦੇਵਾਂਗੇ ਜੀ, 10 ਰੁਪਈਏ ਇੱਥੇ ਦੇਗਾ, ਲੋਕਾਂ ਨੂੰ ਸ਼ੋਹਦੇ ਬਣਾ ਰਹੇ ਆ, ਲੋਕਾਂ ਨੂੰ ਵਲਨਰੇਬਲ ਬਣਾ ਰਹੇ ਆ। ਇਸ ਰਾਜਨੀਤੀ ਤੋਂ ਮੇਰਾ ਖਿਆਲ ਬਾਹਰ ਆ ਕੇ ਲੋਕਾਂ ਨੂੰ ਸਸ਼ਕਤ ਤੇ ਸਵੈ ਅਭਿਮਾਨ ਦਾ ਜੀਵਨ ਕਿਵੇਂ ਦੇਣਾ, ਉਹ ਕੇਜਰੀਵਾਲ ਜੀ ਤੋਂ ਉਮੀਦਾਂ ਹੈਗੀਆਂ। ਬਾਕੀ ਪਾਰਟੀਆਂ ਦੇ ਆਪਾਂ ਦੇਖਦੇ ਹਾਂ ਕਿ ਉਹ ਉਸ ਪਾਸੇ ਨੂੰ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਨਵਾਂ ਹੁਲਾਰਾ ਦੇਣ ਲਈ ਆਉਣਗੇ, ਪ੍ਰੈਸ ਕਾਨਫਰੰਸ 'ਚ ਇਹੋ ਜਿਹੀਆਂ ਗੱਲਾਂ ਕਰਨਗੇ, ਤਾਂ ਮੈਨੂੰ ਲੱਗਦਾ ਲੋਕਾਂ ਦੇ ਵਿੱਚ ਉਸ ਲਈ ਕਾਫੀ ਉਤਸ਼ਾਹ ਹੋਊਗਾ। ਅਦਰਵਾਈਜ਼ ਇੱਕ ਕਿਸਮ ਦਾ ਬ੍ਰੈਂਡ ਹੀ ਲੱਗ ਗਿਆ ਅੰਦਰ, ਚੀਜ਼ ਸਾਰੀ ਉਹੀ ਆ, ਉਸੇ ਕਿਸਮ ਦੀ ਰਾਜਨੀਤੀ ਹੌਲੀ ਹੌਲੀ ਕੇਜਰੀਵਾਲ ਜੀ ਦੀ ਵੀ ਖਿਸਕਦੀ ਨਜ਼ਰ ਆ ਰਹੀ ਆ। ਹਾਂਜੀ ਨਹੀਂ, ਪ੍ਰਸਮਜੀਤ ਸਿੰਘ, ਤੁਹਾਨੂੰ ਲੱਗਦਾ ਕਿ ਫ੍ਰੀ ਬੀਜ ਵਾਲੀ ਜਿਹੜੀ ਰਾਜਨੀਤੀ ਹੈ ਉਹ ਸਾਡਾ ਨੁਕਸਾਨ ਕਰੂਗੀ, ਸਾਡੇ ਲੋਕਾਂ ਦਾ ਨੁਕਸਾਨ ਕਰੂਗੀ? ਕਿਉਂਕਿ ਸਵਾਲ ਪ੍ਰਸਮਜੀਤ ਸਿੰਘ ਸਵਾਲ ਇਸ ਕਰਕੇ ਹੈ ਕਿਉਂਕਿ ਜੇ ਅਸੀਂ ਇਸ ਕਾਬਲ ਨਹੀਂ ਬਣਾ ਸਕਦੇ ਲੋਕਾਂ ਨੂੰ ਕਿ ਤੁਸੀਂ ਆਪ ਆਪਦੇ ਹੱਥੀਂ ਕਮਾਈ ਕਰਕੇ ਤੁਸੀਂ ਉਹ ਸਾਰੇ ਬਿੱਲਾਂ ਦਾ ਭੁਗਤਾਨ ਕਰੋ ਜਾਂ ਤੁਸੀਂ ਆਪਦੀਆਂ ਸਾਰੀਆਂ ਚੀਜ਼ਾਂ ਖਰੀਦੋ, ਇਹਦਾ ਮਤਲਬ ਉਹਨਾਂ ਨੂੰ ਫ੍ਰੀ ਵਾਲੀ ਸਹੂਲਤ ਦੇਖ ਕੇ ਅਸੀਂ ਕਰਜ਼ ਚੜ੍ਹਾਈ ਜਾਵਾਂਗੇ ਪੰਜਾਬ ਦਾ? ਸਰ, ਅਰਥਚਾਰੇ ਦੇ ਹਾਲਾਤ ਹੋਰ ਹੈ, ਦਿੱਲੀ ਦੇ ਅਰਥਚਾਰੇ ਦੇ ਹਾਲਾਤ ਹੋਰ ਹੈ, ਪ੍ਰਸਮਜੀਤ ਸਿੰਘ ਪਰ ਕੈਪਟਨ ਇਨਕਮ ਇੱਥੋਂ ਦੀ ਹੋਰ ਹੈ, ਉੱਥੋਂ ਦੀ ਹੋਰ ਹੈ। ਸਰ, ਸਿੰਪਲੀ ਮੈਂ ਦੱਸ ਦਿਆਂ, ਪਹਿਲਾਂ ਹੀ ਅਸੀਂ ਇਸ ਕਿਸਮ ਦੀਆਂ ਸਬਸਿਡੀ 10-11 ਹਜ਼ਾਰ ਕਰੋੜ ਰੁਪਈਆ ਦੇ ਰਹੇ ਹਾਂ। ਇੱਥੇ ਦਾ ਜਿਹੜਾ ਪੰਜਾਬ ਦੇ ਵਿੱਚ ਆ ਖਰਚੇ ਜ਼ਿਆਦਾ ਆ, ਇਨਕਮ ਘੱਟ ਆ, ਇਨਕਮ ਕੀਤੀ ਜਾ ਸਕਦੀ ਆ, ਕੁਝ ਸਿੰਸੈਰਿਟੀ ਵੀ ਪਾਰਟੀਆਂ ਦੀ ਘੱਟ ਹੈਗੀ ਆ। ਪਰ ਇਹ ਆ 6,000 ਕਰੋੜ ਦਾ, ਮੈਂ ਇੱਕੋ ਐਗਜ਼ਾਮਪਲ ਦਊਂਗਾ ਕਿਵੇਂ ਨੁਕਸਾਨ ਹੁੰਦਾ ਲੋਕਾਂ ਨੂੰ। 6,000 ਕਰੋੜ ਰੁਪਈਏ ਦਾ ਅਸੀਂ ਫ੍ਰੀ ਬਿਜਲੀ ਜਿਹੜੀ ਆ ਇਰੀਗੇਸ਼ਨ ਦੀ ਦਿੰਦੇ ਹਾਂ, ਉਹ ਉਨਾ ਹੀ ਪੈਸਾ ਸੈਂਟਰ ਜਦੋਂ ਕੀਮਤਾਂ ਤੈਅ ਕਰਦੇ ਆ ਸਾਡੀਆਂ ਕਣਕ ਝੋਨੇ ਮੱਕੀ ਦੀਆਂ, ਉਹਦੇ ਚੋਂ ਜ਼ੀਰੋ ਕੋਸਟ ਲਿਖ ਦਿੰਦੇ ਆ, ਕਿਸਾਨਾਂ ਨੂੰ ਕੋਈ ਉਹਦਾ ਰਾਹਤ ਮਿਲੀ ਨਹੀਂ, ਸੂਬੇ ਦੇ 6,000 ਕਰੋੜ ਰੁਪਈਏ ਖਜ਼ਾਨੇ ਚੋਂ ਘਾਟਾ ਪੈ ਗਿਆ। ਜੇ ਉਹ ਸਿੱਧਾ ਉਹਨਾਂ ਦੇ ਖਾਤਿਆਂ 'ਚ ਪਾਏ ਜਾਣ ਪਰ ਕਵਿੰਟਲ ਦੇ ਹਿਸਾਬ ਨਾਲ ਪਾ ਲੈਣ, ਤੇ ਇੱਥੋਂ ਫ੍ਰੀ ਨਾ ਦੇਣ ਤੇ ਦਿੱਲੀ ਤੋਂ ਪੂਰੇ ਦੇ ਪੂਰੇ ਕੋਸਟ ਦੇ ਨਾਲ ਮਿਨੀਮਮ ਸਪੋਰਟ ਪ੍ਰਾਈਸ C2 ਜਿਹੜੀ ਆ ਉਹਦੇ ਸਵਾਮੀਨਾਥਨ ਦੇ ਕਮਿਸ਼ਨ ਦੇ ਮੁਤਾਬਕ ਲੈਣ, ਕਿਸਾਨਾਂ ਨੂੰ ਦੇਣ ਜਾਂ ਇਹ ਮੰਗਣ, ਤਾਂ ਆਪਣੇ ਆਪ 'ਚ ਇਹ ਚੀਜ਼ਾਂ ਸੂਤਰ ਆ ਜਾਂਦੀਆਂ। ਉਹਦੇ ਨਾਲ ਜਿਹੜਾ ਪੁੱਠੇ ਪਾਸਿਓਂ ਗੇੜੀ ਦਿੰਦੇ ਆ ਨਾ, ਫ੍ਰੀ ਕੁਛ ਨਹੀਂ ਹੁੰਦਾ। ਜੇ ਦੇਣਾ ਤੇ ਕੋਈ ਪਾਰਟੀਆਂ ਆਪਣੀ ਵੱਲੋਂ ਫ੍ਰੀ ਦੇਣ, ਫਿਰ ਪਤਾ ਲੱਗੇ ਸਰਕਾਰੀ ਖਜ਼ਾਨੇ 'ਚੋਂ ਤੁਸੀਂ ਸਰਕਾਰੀ ਖਜ਼ਾਨੇ ਨੂੰ ਖਤਮ ਕਰ ਲੈਂਦੇ ਆ, ਲੋਕਾਂ ਨੂੰ ਇੱਕ ਚਸਕਾ ਪਾ ਦਿੰਦੇ ਆ, ਇੱਕ ਪੁੱਠੇ ਪਾਸੇ ਨੂੰ ਇਹ ਜਿਵੇਂ ਜਵਾਰੀਏ ਜੂਆ ਲਾਉਂਦੇ ਆ, ਉਸ ਕਿਸਮ ਦੀ ਰਾਜਨੀਤੀ ਹੋ ਗਈ ਆ, ਇਹ ਕੋਈ ਬਹੁਤੀ ਹੈਲਦੀ ਰਾਜਨੀਤੀ ਨਹੀਂ। ਚਲੋ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਪਰ ਸਵਾਲ ਇਹ ਵੀ ਹੈਗਾ ਜਿਹੜੀ ਰਵਾਇਤੀ ਪਾਰਟੀਆਂ ਨੇ ਪੰਜਾਬ ਦੇ ਵਿੱਚ ਇਹ ਜਿਹੜੇ ਸੰਕਟ ਆ ਉਹ ਕਿੰਨੇ ਹੱਲ ਕੀਤੇ ਆ? ਅਰਵਿੰਦ ਕੇਜਰੀਵਾਲ ਵਰਗੀ ਪਾਰਟੀ ਹੈ ਜਾਂ ਕੋਈ ਹੋਰ ਪਾਰਟੀਆਂ ਹੈ ਕਿ ਉਹਨਾਂ ਨੂੰ ਕੋਈ ਤਾਂ ਰਾਹ ਚਾਹੀਦਾ ਕਿ ਪੰਜਾਬ ਦੀ ਰਾਜਨੀਤੀ ਵਿੱਚ ਆਇਆ ਜਾਵੇ, ਪੰਜਾਬ ਦੀ ਰਾਜਨੀਤੀ ਉੱਤੇ ਰਾਜ ਕੀਤਾ ਜਾਵੇ, ਪੰਜਾਬ ਦੇ ਲੋਕਾਂ ਉੱਤੇ ਰਾਜ ਕੀਤਾ ਜਾਵੇ? ਪਰ ਇਸ ਦੇ ਲਈ ਉਹ ਇੱਕ ਬਹਾਨਾ, ਜਿਹੜਾ ਇੱਕ ਤਰੀਕਾ, ਉਹ ਵੱਖਰੀ ਕਿਸਮ ਦਾ ਲੱਭਦੇ ਪਏ ਆ, ਇਸ ਕਰਕੇ ਸਵਾਲ ਉੱਠ ਰਿਹਾ। ਵਾਪਸ ਆ ਰਿਹਾ, ਵੱਡਾ ਸਵਾਲ ਜਿਹੜਾ ਇਸ ਡਿਬੇਟ ਦੇ ਵਿੱਚ ਪੁੱਛ ਰਿਹਾ, ਕੇਜਰੀਵਾਲ ਦੇ ਦੌਰੇ ਤੋਂ ਪਹਿਲਾਂ ਪਰਮੇਸ਼ਵਰ ਵਾਲਾ ਕਲੇਸ਼, ਕਿਹੜੀ ਪੋਲਿਟਿਕਸ ਦਾ ਏਜੰਡਾ? ਜਗਤਾਰ ਸਿੰਘ ਜਿਹੜਾ, ਤੁਹਾਡੇ ਕੋਲ ਪੰਜਾਬ ਦੀ ਸੱਤਾ 'ਤੇ ਕਾਬਜ਼ ਹੋਣ ਦੇ ਲਈ ਹੋਰ ਕੋਈ ਰਾਹ ਨਹੀਂ ਹੈਗਾ? ਜਿਹੜੀ ਸਾਫ਼ ਸੁਥਰੀ ਰਾਜਨੀਤੀ ਆ ਤੁਸੀਂ ਦਾਅਵਾ ਕਰਦੇ ਰਹੇ ਹੋ, ਉਸ ਦਾਅਵੇ ਮੁਤਾਬਕ ਜਿਵੇਂ ਤੁਸੀਂ ਕਹਿੰਦੇ ਹੋ ਕਿ ਮਾਫੀਆ ਰਾਜ 'ਤੇ ਕਾਬੂ ਪਾਉਣਾ, ਭ੍ਰਿਸ਼ਟਾਚਾਰ ਖਤਮ ਕਰਨਾ, ਸਿਹਤ ਸਿੱਖਿਆ 'ਤੇ ਕੰਮ ਕਰਨਾ, ਸਰ ਉਸ ਏਜੰਡੇ ਨਾਲ ਨਹੀਂ ਅੱਗੇ ਵਧਿਆ ਜਾ ਸਕਦਾ ਜਗਤਾਰ ਸਿੰਘ ਜਿਹੜਾ? ਕਿਉਂਕਿ ਹੁਣ ਤੱਕ ਜਿਹੜੇ ਤੁਹਾਡੇ ਦੋ ਏਜੰਡੇ ਸਾਹਮਣੇ ਆਏ ਆ 2022 ਦੀਆਂ ਚੋਣਾਂ ਤੋਂ ਪਹਿਲਾਂ, ਇੱਕ ਆਇਆ ਬਰਗਾੜੀ ਬੇਦਬੀ ਵਾਲੇ ਮੁੱਦੇ 'ਤੇ ਕੁੰਵਰ ਵਿਜੇ ਪ੍ਰਤਾਪ ਹਰਾਂ ਦੀ ਸ਼ਮੂਲੀਅਤ ਕਰਨੀ, ਦੂਜਾ ਬਿਜਲੀ ਵਾਲਾ ਮੁੱਦਾ, ਅਤੇ ਉਹ ਬਿਜਲੀ ਵਾਲੇ ਮੁੱਦੇ ਦੇ ਉੱਤੇ ਫ੍ਰੀ ਵਾਲਾ ਮੁੱਦਾ ਉੜਦਾ ਪਿਆ। ਜਗਤਾਰ ਸਿੰਘ ਜਿਹੜਾ, ਬੋਲੋ। KP ਸਿੰਘ ਜੀ, ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੇ ਗੱਲ ਨੂੰ ਇਸ ਤਰ੍ਹਾਂ ਘੁਮਾ ਦਿੱਤਾ ਜਿੱਦਾਂ ਅਸੀਂ ਕਿਹਾ ਵੀ ਸਿਰਫ ਬਿਜਲੀ ਫ੍ਰੀ ਦੇਣੀ ਆ, ਅਸੀਂ ਹੋਰ ਕੁਛ ਨਹੀਂ ਕਰਨਾ। ਦੇਖੋ, ਇਹ ਦੋ ਮੁੱਦੇ ਜਿਹੜੇ ਆ, ਬਰਗਾੜੀ ਵਾਲਾ ਮੁੱਦਾ, ਗੋਲੀਕਾਂਡ 'ਚ ਜਿਹੜੇ ਬੱਚੇ ਸ਼ਹੀਦ ਹੋਏ ਸੀ, ਬੇਅਦਬੀ ਦੇ ਮੁੱਦੇ ਜਿਹੜੇ ਆ, ਇਹ ਸਰਫਸ ਦੇ ਮੁੱਦੇ ਨੇ ਜਿਹੜੇ ਮਤਲਬ ਹੱਲ ਹੋ ਜਾਣੇ ਚਾਹੀਦੇ ਸੀ ਪਰ ਨਹੀਂ ਹੋਏ, ਤੇ ਬਾਕੀ ਸਾਰੇ ਮੁੱਦੇ ਹੈਗੇ ਆ। ਅਸੀਂ ਤਾਂ ਹਮੇਸ਼ਾ ਹੀ ਗੱਲ ਕਰਦੇ ਹਾਂ, ਮੈਂ ਤੁਹਾਡੇ ਚੈਨਲ ਤੇ ਵੀ ਕਈ ਵਾਰੀ ਕਿਹਾ, ਬਾਕੀ ਵੀ ਚੈਨਲ ਤੇ ਕਹਿੰਦਾ ਆ ਕਿ ਅਸੀਂ ਖਜ਼ਾਨਾ ਵੀ ਭਰਨਾ, ਕਿਸਾਨਾਂ ਦੇ ਮਸਲੇ ਵੀ ਹੱਲ ਕਰਨੇ ਆ, ਕਰਜ਼ਿਆਂ ਦੀ ਵੀ ਗੱਲ ਹੈਗੀ ਹੈ, ਰੁਜ਼ਗਾਰ ਦੀਆਂ ਵੀ ਗੱਲਾਂ ਹੈਗੀਆਂ। ਜਗਤਾਰ ਸਿੰਘ ਜਿਹੜਾ ਤੁਸੀਂ ਬੜੇ ਪੜ੍ਹੇ ਲਿਖੇ ਹੋ, ਤੁਸੀਂ ਬੜੇ ਸਨਮਾਨਿਤ ਹੋ ਜਗਤਾਰ ਸਿੰਘ ਜਿਹੜਾ, ਕੀ ਤੁਸੀਂ ਸਟੱਡੀ ਕੀਤੀ ਹੈ ਜੇ 200 ਯੂਨਿਟ ਹੈ ਪੰਜਾਬ ਦੇ ਵਿੱਚ
हर घर नूं फ्री देने आ तो उसके लिए कितना खर्चा आऊगा कि यह ब्लू प्रिंट हैगा आम आदमी पार्टी को ले उस हिसाब नाल पंजाब दा अर्थचारा जिहड़ा उहदे हालात देखे आ जगतार सिंह जिहड़ा असी तो के पी सिंह जी कुछ जिनसा से एम एस पी जिन्हां ते केंद्र नहीं दिंदा पंजाब दे विच तां कितना खर्चना उहदे ते भी कैलकुलेशन कर रहे हैं असी बकायदा साडा काम चल रहा है इनवेस्टिगेशन दा इधर नूं असी सारे पासे कर रहे हैं नाले जिहड़ी प्रोफेसर मनजीत सिंह उहनां ने गल कही है ना ओह दैट इज नॉट यूनिवर्सल ट्रुथ अमेरिका जिहड़ा कैपीटलिज्म दी मूरत है अमेरिका दे विच भी फ्री बस सर्विस हैगी आ होर फ्री चीजां हैगियां फ्री होने का मतलब यह नहीं है कि असी लोगों नूं रुजगार दे काबल नहीं करना उन्हें एजुकेट नहीं करना उन्हें सेहत सहूलत नहीं देनिया एक पोर्शन विचों कुछ पैसा सहूलत के रूप में जनता का पैसा उन्होंने वापस करना जिथे लोड़ है बिजली बहुत महंगी है के पी सिंह जी बिजली पंजाब की बहुत महंगी है ट्राई टू अंडरस्टैंड कंज्यूमर तरह तरह करता है रसोई की जी रसोई की जो कॉस्ट बढ़ती है ना चाहे रसोई गैस हो चाहे वह बिजली हो ठीक है हाँ मिस्टर खड़ियाल बोलो इन्हों मेरा सवाल है आम आदमी पार्टी के जेडे प्रवक्ता ने कि इन्हां दी सरकार ने दिल्ली दे विच केजरीवाल साहब ने अपने मूहों कहा सी कि दिल्ली दे जिहड़े कांस्टेबल फर्स्ट कोविड ड्यूटी दे विच जिहड़े मार्टियर सी आप एजेंडे तो पासे जा रहे नहीं अपना एजेंडा नहीं खड़ियाल साहब ना खड़ियाल साहब नहीं नहीं मैं सर ओह जिहा सवाल लाऊंगा नहीं सर जिहड़ा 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 इहदा मुद्दा नहीं है नहीं सर खड़ियाल साहब नहीं सर नहीं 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 खड़ियाल साहब नहीं सर सर मैनूं पता उस इशू दा खड़ियाल साहब मैनूं उस इशू दा पता सर प्लीज प्लीज खड़ियाल साहब प्लीज फोकस करो सर मुद्दा नहीं सर नहीं खड़ियाल साहब इदा नहीं ना ना खड़ियाल साहब मैं सवाल कर रहा ना तुहानूं मेरे मेरे सवाल दा जवाब दो मेरे सवाल दा जवाब दो सर खड़ियाल साहब मेरे सवाल का जवाब दो मैं तुहानूं सवाल कर रहा सर एक मिनट सर प्लीज एंकर तुसी हो कि मैं सर खड़ियाल साहब प्लीज सुनता लो खड़ियाल साहब नहीं ना सर प्लीज प्लीज मेरा सवाल सुनो खड़ियाल साहब मेरा सवाल सुनो खड़ियाल साहब बोलियो तुसी खड़ियाल साहब सवाल यह हैगा पंजाब दे उत्ते संकट अर्थचारे का इस विच कोई कोई डिनायल नहीं हैगा तुहानूं भी पता है तुहाडे हाईकमान ने कहा कि 200 यूनिट बारे सोचो उस दे लई 5000 करोड़ रुपया तकरीबन चाहिए जो 200 यूनिट तुसीं बिजली मुफ्त दिंदे हो पंजाब दे हर घर नूं सवाल यह हैगा पीपीए एग्रीमेंट दे उत्ते जिहड़ा पावर परचेज एग्रीमेंट है उनदे उत्ते तुहाडी सरकार ने हुण तक की कीता सवाल तां यह है आपां मुद्दे तों भटक रहे हां मैं तुहानूं दसदा पंजाब सरकार ने जिहड़े प्रोमिसेस कीते दे विल ऑलवेज डिलीवर्ड अपॉन बिफोर द इलेक्शंस आई प्रोमिस यू दैट दूजी गल यह है कि इन्हां ने फ्री इलेक्ट्रिसिटी प्रोमिस की है पंजाबियों नूं फ्री इलेक्ट्रिसिटी ਇਹਨਾਂ ਤੋਂ 1 ਕਰੋੜ ਰੁਪਿਆ ਇੱਕ ਦਿੱਲੀ ਕਨਸਟੇਬਲ ਦੀ ਵਾਈਫ ਨੂੰ ਨਹੀਂ ਦਿੱਤਾ ਗਿਆ ਸਾਹਿਬ ਆਪਾਂ ਫੇਰ ਉਸ ਇਸ਼ੂ ਤੇ ਆ ਗਏ ਆਪਾਂ ਫੇਰ ਉਸ ਇਸ਼ੂ ਤੇ ਆ ਗਏ ਆਪਾਂ ਫੇਰ ਉਸ ਇਸ਼ੂ ਤੇ ਆ ਗਏ ਖੜਿਆਲ ਸਾਹਿਬ ਇਦਾਂ ਨਾ ਕਰੋ ਪਲੀਜ਼ ਫਿਰ ਤਾਂ ਮੈਂ ਖੇਤੀ ਕਰਜ਼ੇ ਦੀ ਗੱਲ ਕਰੂੰਗਾ ਸਰ ਕਿਸਾਨੀ ਕਰਜ਼ੇ ਦੀ ਗੱਲ ਕਰੂੰਗਾ ਸਰ ਮੇਰੀ ਗੱਲ ਸੁਣੋ ਮੈਂ ਉਹਨਾਂ ਦੀ ਗੱਲ ਨਹੀਂ ਸਰ ਇਦਾਂ ਨਾ ਕਰੋ ਖੜਿਆਲ ਸਾਹਿਬ ਨਾ ਖੜਿਆਲ ਸਾਹਿਬ ਇਦਾਂ ਨਾ ਕਰੋ ਪਲੀਜ਼ ਮੈਂ ਪੀਪੀਏ ਦਾ ਸਵਾਲ ਕੀਤਾ ਤੁਹਾਡੇ ਕੋਲ ਪੀਪੀਏ ਦਾ ਜਵਾਬ ਹੈਗਾ ਖੜਿਆਲ ਸਾਹਿਬ ਪਲੀਜ਼ ਲਿਸਨ ਟੂ ਮੀ ਫਰਸਟ ਪਲੀਜ਼ ਖੜਿਆਲ ਸਾਹਿਬ ਪੋਸਿਬਲੀ ਪੇ ਫॉर ਫ੍ਰੀ ਇਲੈਕਟ੍ਰਿਸਿਟੀ ਇਨ ਪੰਜਾਬ ਮੈਂ ਤੁਹਾਨੂੰ ਇਹ ਕਹਿ ਰਿਹਾ ਇੱਕ ਕਰੋੜ ਨਹੀਂ ਦਿੱਤਾ ਗਿਆ ਇੰਨੇ ਹਜ਼ਾਰਾਂ ਕਰੋੜ ਕਿਵੇਂ ਪੰਜਾਬੀਆਂ ਨੇ ਖਰਚ ਕਰ ਦੇਣਗੇ ਇਹ ਸਵਾਲ ਸੀ ਮੇਰਾ ਚਲੋ ਠੀਕ ਸੈਕਿੰਡ ਆਫ ਆਲ ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਹਾਂ ਬੋਲੋ ਕੇਜਰੀਵਾਲ ਇੱਕ ਡਿਕਟੇਟਰ ਹੈ ਇਹਦੇ ਫਾਊਂਡਰਸ ਜਿਹੜੇ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਐਮਐਲਏਸ ਹੈ ਦੇ ਆਰ ਅ ਲਿਵਿੰਗ ਟੈਸਟੀਮਨੀ ਟੂ ਦੈਟ ਦੂਜੀ ਗੱਲ ਇਹ ਹੈ ਇਹਨਾਂ ਨੇ ਪੰਜਾਬ ਦਾ ਕੋ ਇਨਚਾਰਜ ਬਣਾਇਆ ਰਾਘਵ ਚੱਡਾ ਇਹਨਾਂ ਤੋਂ ਇੱਕ ਐਮਐਲਏ ਨਹੀਂ ਚੂਜ਼ ਹੋਇਆ ਇੱਕ ਵਰਕਰ ਇੱਕ ਲੀਡਰ ਪੰਜਾਬ ਚੋਂ ਨਹੀਂ ਚੂਜ਼ ਹੋਇਆ ਜਿਹੜਾ ਕੋ ਇਨਚਾਰਜ ਬਣ ਸਕਦਾ ਸੀ ਕਿ ਇਹਨਾਂ ਨੂੰ ਦਿੱਲੀ ਤੋਂ ਐਮਐਲਏ ਲਿਆਉਣਾ ਪਿਆ ਇੱਥੇ ਕੋ ਇਨਚਾਰਜ ਬਣਾਉਣ ਨੂੰ ਹੂ ਇਜ਼ ਨਾਟ ਐਟ ਆਲ ਅਵੇਅਰ ਆਫ ਦੀ ਇਸ਼ੂਜ਼ ਇਨ ਪੰਜਾਬ ਆਫ ਦੀ ਮੈਟਰਸ ਇਨ ਪੰਜਾਬ ਆਫ ਦੀ ਗ੍ਰੀਵੈਂਸਸ ਆਫ ਦੀ ਪੀਪਲ ਆਫ ਪੰਜਾਬ ਉਹਨਾਂ ਨੂੰ ਇਹ ਇੱਥੇ ਕੋ ਇਨਚਾਰਜ ਬਣਾ ਰਹੇ ਸੀ ਕੈਨ ਵੈਰੀ ਵੈਲ ਇਮੇਜਿਨ ਵੇਅਰ ਦੀ ਆਮ ਆਦਮੀ ਪਾਰਟੀ ਚਲੋ ਠੀਕ ਹੈ ਖੜਾ ਸਾਹਿਬ ਅਰਸ਼ਦੀਪ ਲਾਸਟ ਬੋਲ ਜਾ ਰਿਹਾ ਇੱਕ ਮਿੰਟ ਜਤਾਰ ਸਿੰਘ ਖੜਾ ਸਾਹਿਬ ਪਲੀਜ਼ ਜਤਾਰ ਸਿੰਘ ਖੜਾ ਸਾਹਿਬ ਪ੍ਰੋਮਿਸ ਕਰਨਾ ਤੇ ਉਹਨੂੰ ਡਿਲੀਵਰ ਕਰਨਾ ਇਸ ਗੱਲ ਨਹੀਂ ਠੀਕ ਹੈ ਇੱਕ ਮਿੰਟ ਜਗਤਾਰ ਸਿੰਘ ਖੜਾ ਪਲੀਜ਼ ਜਗਤਾਰ ਸਿੰਘ ਖੜਾ ਇੱਕ ਮਿੰਟ ਪਲੀਜ਼ ਇੱਕ ਮਿੰਟ ਤਾਰਨੀ ਸਾਹਿਬ ਤਾਰਨੀ ਸਾਹਿਬ ਜੋ ਕਾਂਗਰਸ ਪੁੱਟ ਕਰ ਰਹੀ ਹੈ ਅਰਵਿੰਦ ਕੇਜਰੀਵਾਲ ਬਾਰੇ ਅਕਾਲੀ ਦਲ ਇਸ ਨਾਲ ਇਤਫਾਕ ਰੱਖਦਾ ਕਿਸ ਗੱਲ ਤੇ ਜੀ ਜੋ ਇਹ ਕਹਿੰਦੇ ਅਰਵਿੰਦ ਕੇਜਰੀਵਾਲ ਉੱਥੇ ਤਾਂ ਉਹਨਾਂ ਨੇ ਪ੍ਰੋਮਿਸਿਸ ਪੂਰੇ ਨਹੀਂ ਕੀਤੇ ਪੰਜਾਬ ਨਾਲ ਕਿਵੇਂ ਕਰ ਲੈਣਗੇ ਇੱਕ ਐਗਜ਼ਾਮਪਲ ਦੇ ਰਹੇ ਆ 1 ਕਰੋੜ ਵਾਲੀ ਤਾਰਨੀ ਸਾਹਿਬ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੇ ਸਭ ਤੋਂ ਜ਼ਿਆਦਾ ਸ਼ਰਾਰਤ ਦੀ ਕੋਈ ਰਾਜਨੀਤੀ ਕਰ ਰਿਹਾ ਤਾਂ ਅਰਵਿੰਦ ਕੇਜਰੀਵਾਲ ਕਰ ਰਿਹਾ ਹੈਗਾ ਕੈਪਟਨ ਸਾਹਿਬ ਨਹੀਂ ਕਰਦੇ ਕੈਪਟਨ ਸਾਹਿਬ ਨਹੀਂ ਕਰਦੇ ਤਾਰਨੀ ਸਾਹਿਬ ਬੋਲੋ ਮਿਸਟਰ ਤਾਰਨੀ
रिपोर्ट लिख रहा सी मेरे दोनों कंधों पे कहिंदा मुझे लगा कि गुरु गोबिंद सिंह महाराज अपने आप कहिंदा लिखवा रहे हैगे ये ऐसी ड्रामे की राजनीति कर रहे हैगे है पिछले दिन ही आके जदों इन्होंने एक गल की दूसरी गल जो गुरु गोबिंद सिंह महाराज मोढ़िया ते कहिंदा सी मैं बिठा के बैठे हैगे आ ते मैं लिख रहा है ओदा हाल की होया चलो चलो ठीक ठीक है तारी साहब तारी साहब तारी साहब तारी साहब तुसी आदी गल कह ली सर मेरा सवाल सुन लो ना हुण तारी साहब मेरा भी सवाल सुन लो मेरा भी सवाल सुन लो तारी साहब आप जो धर्म की राजनीति सारे करते पे हैं मुद्दे की राजनीति भी कर लो सर मेरा सवाल है तारी साहब पीपीए सर तुसी रिव्यू करोगे तुहाडी सरकार आ गई तां तुसी बनाए सी सर ओह एक गल के पी जी समझ लो साडे प्रधान साहब ने बिल्कुल क्लीयर गल करती हैगी है कि जो चोण मैनीफेस्टो आऊगा उस दे विच सिर्फ उसे दी गल कीती जाऊगी सर पीपीए रिव्यू करोगे कि नहीं सर तारी साहब पीपीए रिव्यू करोगे कि नहीं मैं की कहना है बिल्कुल करांगे जेडियां चीजां होण वालियां सर लिखोगे लिखोगे आपदे मैनीफेस्टो विच तारी साहब सवाल तो सर पॉलिटिकल पार्टियां भजदियां क्यों है पता नहीं मैनू कई ने सवाल किया मैनू लगता के कितना कितने गड़बड़ जिनी सानू देखती ज्यादा आया इन्होंने किया उल्ट कांग्रेस ने वादा किया सारा कैंसल करांगे जे मल्टी स्टेट जिहड़ियां कई स्टेटां नाल पानियां दा समझौता जिहड़ा कि बिल्कुल ही एक स्टेट रद्द नहीं कर सकती अपने तौर दे उत्ते पंजाब हरियाणा राजस्थान दिल्ली का उस नूं इह बिल लिया के ते अपना असैंबली च पास करके 2005 दे विच रद्द कर सकदे आ ਜਿਹੜਾ ਕਿ ਕਾਨੂੰਨ ਦੇ ਅੱਖ ਦੇ ਵਿੱਚ ਬਿਲਕੁਲ ਪੋਸੀਬਲ ਨਹੀਂ ਹੈ ਇਹਨੂੰ ਕਿਉਂ ਨਹੀਂ ਕਰ ਸਕਦੇ ਇਹਦੇ ਆਪਣੀ ਸਟੇਟ ਦੇ ਆਪਣੀ ਪੁਰਾਣੀ ਸਰਕਾਰ ਦੇ ਕੋਈ ਕੀਤੇ ਹੋਏ ਆ ਪਤਾ ਨਹੀਂ ਉਹਨਾਂ ਨੇ ਕਿਹੜੀ ਗਿੱਦੜ ਸਿੰਘੀ ਇਹਨਾਂ ਨੂੰ ਦਿੱਤੀ ਆ ਜਾਂ ਡਰਾਉਂਦੇ ਆ ਇੱਕ ਤੇ ਕੇਸ ਹਾਰ ਗਏ ਉੱਥੇ ਕੇਸ ਹੀ ਨਹੀਂ ਚੱਜ ਨਾਲ ਡਿਫੈਂਡ ਕੀਤਾ ਕੋਲਾ ਧੋਣ ਦਾ ਤੇ ਦੂਜਾ ਜਿਹੜੇ ਸੀਗੇ ਸਾਰੇ ਵਾਅਦੇ ਕੀਤੇ ਸੀ ਦੂਜਾ ਲਿਆ ਕੇ ਤੇ ਤੁਸੀਂ ਘੱਟੋ ਘੱਟ ਅਸੈਂਬਲੀ 'ਚ ਭਾਵੇਂ ਉਹ ਡ੍ਰੌਪ ਹੋ ਜਾਂਦਾ ਜੋ ਮਰਜ਼ੀ ਹੁੰਦਾ ਤੁਸੀਂ ਬਿੱਲ ਤੇ ਉਹਨਾਂ ਨੂੰ ਕੈਂਸਲ ਕਰ ਲੈ ਗਏ ਪ੍ਰਸਮਜੀਤ ਸਿੰਘ ਫਿਰ ਅਰਵਿੰਦ ਕੇਜਰੀਵਾਲ ਤਾਂ ਸਹੀ ਪੋਲਿਟਿਕਸ ਕਰਦੇ ਪਏ ਨਾ ਨਹੀਂ ਦੇਖੋ ਉਹਨਾਂ ਨੇ ਤੇ ਉਹਨਾਂ ਦੀ ਪੋਲਿਟਿਕਸ ਦੂਜੀ ਹੈ ਕਿ ਮੈਂ ਫ੍ਰੀ ਦਊਂਗਾ ਮੈਨੂੰ ਮੈਨੂੰ ਜਿਹੜੀ ਫ੍ਰੀ ਵਾਲਾ ਚੱਕਰ ਆ ਨਾ ਜੋ ਜਗਤਾਰ ਜੀ ਕਹਿ ਰਹੇ ਆ ਕਿ ਸਹੂਲੀਅਤ ਦੇਣੀ ਸੋਸ਼ਲ ਵੈਲਫੇਅਰ ਵੈਲਫੇਅਰ ਸਟੇਟ ਹੋਣੀ ਇਹ ਚੰਗੀ ਗੱਲ ਆ ਬਹੁਤ ਹੋਣਾ ਚਾਹੀਦਾ ਤੁਸੀਂ ਸਕਾਲਰਸ਼ਿਪ ਦਿਓ ਬੱਚਿਆਂ ਨੂੰ ਦਿਓ ਤੁਸੀਂ ਤੇ ਦਲਤਾਂ ਦੇ ਸਕਾਲਰਸ਼ਿਪ ਵੀ ਇੱਥੇ ਸਰਕਾਰਾਂ ਖਾਈ ਜਾਂਦੀਆਂ ਪਰ ਉਹਨੂੰ ਕੋਈ ਵਿਰੋਧ ਤਾਂ ਨਹੀਂ ਕਰ ਰਿਹਾ ਪਰ ਫ੍ਰੀ ਬੀਜ ਦੇ ਨਾਂ ਤੇ ਤੁਸੀਂ ਲੋਕਾਂ ਨੂੰ ਪ੍ਰਭਾਵਿਤ ਕਰਕੇ ਵੋਟਾਂ ਪਾਓ ਸਾਨੂੰ ਇਹ ਕਿਤੇ ਮੇਰਾ ਖਿਆਲ ਬਹੁਤ ਮਾੜੀ ਰਾਜਨੀਤੀ ਹੈ ਇਹ ਦੂਜੀਆਂ ਪਾਰਟੀਆਂ ਨਾਲੋਂ ਅਲੱਗ ਦੀ ਰਾਜਨੀਤੀ ਨਹੀਂ ਹੈ ਚਲੋ ਮੈਂ ਖੋਰ ਛੋੜਾ ਬ੍ਰੇਕ ਲਵਾਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ 2022 ਵਿੱਚ ਕਿਹੜੇ ਮੁੱਦਿਆਂ ਤੇ ਵੋਟਾਂ ਪੈਣਗੀਆਂ ਸਵਾਲ ਤੇ ਹੀ ਹੈ ਵਾਪਸ ਆ ਰਿਹਾ ਵੱਡਾ ਸਵਾਲ ਇਹ ਪੁੱਛ ਰਹੇ ਹਾਂ ਕੇਜਰੀਵਾਲ ਦੇ ਦੌਰੇ ਤੋਂ ਪਹਿਲਾਂ ਪਰਮੇਸ਼ਰ ਵਾਲਾ ਕਲੇਸ਼ ਕਿਹੜੀ ਪੋਲਿਟਿਕਸ ਦਾ ਏਜੰਡਾ ਜਗਤਾਰ ਸਿੰਘ ਏੜਾ ਇਹ ਪਰਮੇਸ਼ਰ ਵਾਲਾ ਏਜੰਡਾ ਜਾਂ ਤਾਂ ਤੁਸੀਂ ਚੱਕਦੇ ਹੋ ਜਾਂ ਸਰਕਾਰ ਵੱਲੋਂ ਚੱਕਿਆ ਜਾ ਰਿਹਾ ਹੈ ਜਗਤਾਰ ਸਿੰਘ ਏੜਾ ਕਿਤੇ ਇਹ ਤਾਂ ਨਹੀਂ ਅਸਲ ਮੁੱਦਿਆਂ ਤੋਂ ਤੁਸੀਂ ਲੋਕ ਲੋਕਾਂ ਨੂੰ ਪਾਸੇ ਕਰਨਾ ਚਾਹੁੰਦੇ ਹੋ ਸਿਰਫ ਇਸ ਪੋਲੀਟੀਕਲ ਡਿਬੇਟ ਦੇ ਵਿੱਚ ਉਲਝਾਉਣਾ ਚਾਹੁੰਦੇ ਹੋ ਸੰਗੜਾ ਸਾਹਿਬ ਨਹੀਂ ਕੇਪੀ ਸਿੰਘ ਜੀ ਇੱਥੇ ਨਾ ਡਿਬੇਟ 'ਚ ਇੰਨੇ ਪ੍ਰਸ਼ਨ ਉੱਠ ਜਾਂਦੇ ਆ ਜਿਹੜੇ ਲੜੀਂਦੇ ਨਹੀਂ ਹੁੰਦੇ ਮੈਂ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨੂੰ ਪਹਿਲਾਂ ਵੀ ਕਲੀਅਰ ਕੀਤਾ ਆ ਕਿ ਅਸੀਂ ਇਕੱਲਾ ਇਹ ਨਹੀਂ ਕਹਿੰਦੇ ਕਿ ਅਸੀਂ 200 ਯੂਨਿਟ ਬਿਜਲੀ ਫ੍ਰੀ ਦੇਣੀ ਆ ਜਾਂ ਕਿੱਦਾਂ ਇਹ ਤਾਂ ਇੱਕ ਪੋਰਸ਼ਨ ਹੈ ਜਿਹੜਾ ਲੋਕਾਂ ਨੂੰ ਵਾਪਸ ਕਰਨਾ ਆ ਜਿਸ ਤਰ੍ਹਾਂ ਹੁਣ ਇਹਨਾਂ ਨੇ ਫੇਰ ਕਹਿ ਦਿੱਤਾ ਵੀ ਤੁਸੀਂ ਸਕਾਲਰਸ਼ਿਪ ਦਿਓ ਆਫ ਕੋਰਸ ਦੇਣੀ ਹੀ ਆ ਬਾਕੀ ਵੀ ਸਾਰੇ ਨਹੀਂ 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 ਇੱਕ ਮਿੰਟ ਜਗਤਾਰ ਜੀ ਸੁਣੇ ਇੰਨੀ ਗੱਲ ਦੱਸ ਦਿਓ ਕਿ ਕੱਲ ਉਹ ਚੋਣ ਮੈਨੀਫੈਸਟੋ ਰਿਲੀਜ਼ ਕਰਨ ਆ ਰਹੇ ਆ ਦੇਖੋ ਗੱਲ ਸੁਣੋ ਸਾਰੀਆਂ ਚੀਜ਼ਾਂ ਅਸੀਂ ਡਿਬੇਟ ਚ ਦੱਸ ਦਈਏ ਤਾਂ ਫਿਰ ਸੰਗੜਾ ਸਾਹਿਬ ਸਵਾਲ ਉਹਨਾਂ ਦਾ ਸਵਾਲ ਕੀ ਹੈ ਜਗਤਾਰ ਸਿੰਘੜਾ ਇੱਕ ਮਿੰਟ ਸਰ ਸਵਾਲ ਸੁਣ ਲਓ ਉਹਨਾਂ ਦਾ ਸਵਾਲ ਇਹ ਹੈ ਤੁਸੀਂ ਜਿਹੜੇ ਐਲਾਨ ਕਰਨੇ ਆ ਕਰੋ ਸਰ
मैनीफेस्टो करो तुम आ एक एक करके ऐलान जो करते पे हो ये होर तरह की पॉलिटिक्स करते पे हो सवाल यह जगतार सिंह का तुम मैनीफेस्टो लियाओ ना मैनीफेस्टो लिखो आ कुछ है तुम पिछली बार भी कहते कि आप इन नौकरियां देवे तो अज तक किसी ने सवाल नहीं किया उनका ब्लू प्रिंट कितने है जगतार सिंह बोलो नहीं इस तरह नहीं है असि देखो दिस इज ए ऑन गोइंग पार्ट ऑफ द स्ट्रगल असि बिजली दे महंगी है बिजली पहली गल तो के पी सिंह ये मनो ना सारे इंडिया विच पंजाब की बिजली बहुत महंगी है और महंगे समझौते किए एक सरकार ने कई कई साल समझौते कर गई और इन्होंने धारनी साहब सामने मेरे न अखा चखा पा के दसन प्रकाश सिंह बादल जी ने दो मुकदमे करप्शन के कैप्टन अमरिंदर सिंह विरुद्ध वापस नहीं ले जाने तो पहला जिन्हां च सफिशिएंट एविडेंस सीगा जी इस करके रले हुए हैं दोनों जने ये उन्होंने समझौते नहीं रद्द कर रहे हैं असी करांगे रिव्यू करांगे उन्होंने करांगे रिव्यू जी सिंह उन्होंने भी क्या भी कीते जा सकते हैं रिव्यू हर एक चीज की जा सकती है ये नहीं होगा अल्टीमेट सरकार है उसके विच कुछ ना कुछ क्लॉज होंगी है एक जी एस्केपिंग क्लॉज होंगी है या प्री मच्योर होंगी है जे नहीं सिरे तक जाते तो उसकी कोई क्लॉज होंगी है पर ये करना नहीं चाहते इधर कली यही नहीं है ठीक है जी ठीक है सर ठीक है हाँ मिस्टर धारनी देखो पंजाब विधानसभा दे विच मेन धिर सी कांग्रेस आपोजिशन सी आम आदमी पार्टी जेड़ी आम आदमी पार्टी दे जिन्ने भगौड़े सी ओ सारे दे सारे कांग्रेस दे विच बड़े अकाली दल च तां कोई नहीं आया जदों विधानसभा दे विच मीटिंगां हुंदियां सी उदों भी असीं क्वेश्चन चकदे सी ए टीम और बी टीम दी गल असीं करदे सी और ए टीम और बी टीम जिहड़ी हैगी इक पासे तां इह साबत होगी दूजी गल जिहड़ी हैगी आ जो बरगाड़ी कांड दे उत्ते जेड़ी अज असी कहिंदे सी के जेड़ा हैगा के कुमर विजय प्रताप सियासत कर रहा हैगा असी उदों उंगली जेड़ी हैगी आ कांग्रेस ते चकदे सी पर ओ साबित की होई उहदे पिछे सारी स्क्रिप्ट लिखण वाली जेड़ी हैगी आम आदमी पार्टी हैगी आ और आम आदमी पार्टी ए सारा कुछ करवा रही है मैं धारनी साहब धारनी साहब धारनी साहब धारनी साहब धारनी साहब इन्हां ने सियासत कीती सर इन्हां दी सियासत नाल तुसी बरी होगे सर धारनी साहब ਅਸੀਂ ਬਿਲਕੁਲ ਨਹੀਂ ਬਰੀ ਹੋਏ ਅਸੀਂ ਅੱਜ ਵੀ ਤੁਹਾਡੇ ਚੈਨਲ ਰਾਹੀਂ ਕਹਿ ਰਹੇ ਹੈਗੇ ਆ ਇੱਕ ਲਾਈਨ ਸਪਸ਼ਟ ਲਫ਼ਜ਼ਾਂ ਚ ਕਹਿਣਾ ਆ ਰਿਹਾ ਸੀ ਇੱਕ ਲਾਈਨ ਸੰਗੜਾ ਸਾਹਿਬ ਆ ਰਿਹਾ ਜਿਹੜਾ ਇਹਨਾਂ ਨੂੰ ਸੁਪਨੇ ਆਉਂਦੇ ਆ ਜਿਹੜਾ ਦੋਸ਼ੀ ਹੋਵੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਜ਼ਰੂਰ ਕਰਾਉਣੀ ਚਾਹੀਦੀ ਆ ਜੇ ਕੁਮਰ ਵਿਜੇ ਪ੍ਰਤਾਪ ਇੰਨਾ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਆ ਮੇਰੇ ਕੋਲ ਜੱਜਮੈਂਟ ਦੀ ਕਾਪੀ ਪਈ ਆ 99 ਪੇਜ ਦੀ ਉਹਦੇ ਚ ਰਿਸਪੋਂਡੈਂਟ ਨੰਬਰ 3 ਕੁਮਰ ਵਿਜੇ ਪ੍ਰਤਾਪ ਹਿੰਸੈਲਫ ਹੈ whether he filed अपना अपील अगेंस्ट द ऑर्डर बिफोर द सुप्रीम कोर्ट ठीक है सर ठीक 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 नंबर 2 नंबर 2 हुण ओ वकील हैगा ही हिमसेल्फ कैन फाइल द अपील कि उन्हें पाई कि ओदे ते गल करी ठीक है सर ठीक ड्रामे करदा फिरदा इसे करके लोग घेरदे आ ठीक ठीक है ए कुंवर विजय प्रताप बारे भी कहंदे आ ड्रामे करदा अरविंद केजरीवाल बारे भी कहते हैं ड्रामे करता सर तुसी 2 मिनट दे बोलो बोलो सिंगड़ा साहब सीरियस एलिगेशन लाए सर बोलो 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 सिंगड़ा 1 मिनट का मिस्टर ख्याल आ रहे हैं धारनी साहब सुन लियो कुमर विजय प्रताप करदा फिरदा हुंदा की आ जे मैं करदा धारनी बोलदा किदा आ किधर करदा फिरदा आ धारनी ओ धारनी किधर चलेया तरीके नाल गल 1 मिनट धारनी साहब 1 मिनट सर धारनी साहब 1 मिनट हां तरीके नाल गल करो 2015 ਤੁਸੀਂ ਬੇਅਦਬੀ ਕੀਤੀ ਤੁਸੀਂ एक मिनट धारनी साहब सुनिए मिस्टर सिंगड़ा ने सुनिए उस बाद ਤੁਹਾਡੇ ਕੋਲ ਆ ਜਾਣਾ ਸਰ 1 ਮਿੰਟ ਲਈ ਦੋਸ਼ੀ ਹੋ ਵਿੱਚ ਨਾ ਬੋਲੋ ਇਹਨਾਂ ਨੂੰ ਚੁੱਪ ਕਰਾਓ ਧਾਰਨੀ ਸਾਹਿਬ 1 ਮਿੰਟ 1 ਮਿੰਟ ਸ਼ਾਂਤੀ ਰੱਖੋ ਧਾਰਨੀ ਸਾਹਿਬ ਇੱਕ ਮਿੰਟ ਸ਼ਾਂਤੀ ਰੱਖੋ ਧਾਰਨੀ ਸਾਹਿਬ ਇਦਾਂ ਤਾਂ ਨਹੀਂ ਡਿਬੇਟ ਹੁੰਦੀ ਸਰ ਆਪਾਂ ਕਿਹੋ ਜਿਹੀ ਡਿਬੇਟ ਕਰਦੇ ਪਏ ਆ ਧਾਰਨੀ ਸਾਹਿਬ 1 ਮਿੰਟ ਸਾਡੇ ਪਾਰਟੀ ਦੇ ਆਗੂ ਮਰੇ ਸੰਗੜਾ 1 ਮਿੰਟ 1 ਮਿੰਟ ਧਾਰਨੀ ਸਾਹਿਬ 1 ਮਿੰਟ 1 ਮਿੰਟ ਧਾਰਨੀ ਸਾਹਿਬ ਆਪਾਂ ਸ਼ਾਂਤੀ ਰੱਖੀਏ ਥੋੜੀ ਜੀ ਧਾਰਨੀ ਸਾਹਿਬ 1 ਮਿੰਟ ਸ਼ਾਂਤੀ ਰੱਖੋ ਸਰ ਸ਼ਾਂਤੀ ਰੱਖੋ ਸੰਗੜਾ ਸਾਹਿਬ ਉਹਨਾਂ ਦਾ ਸਵਾਲ ਇਹ ਹੈ 1 ਮਿੰਟ ਸੰਗੜਾ ਸਾਹਿਬ ਉਹਨਾਂ ਦਾ ਸਵਾਲ ਇਹ ਹੈ ਕਿ ਉਹ ਰਿਸਪੋਂਡੈਂਟ ਨੰਬਰ 3 ਹੈ ਇਸ ਜਜਮੈਂਟ ਦੇ ਵਿੱਚ ਕਿ ਕੁਮਰ ਵਿਜੇ ਪ੍ਰਤਾਪ ਸਿੰਘ ਇਸ ਦੇ ਖਿਲਾਫ ਕੋਈ ਅਪੀਲ ਪਾ ਸਕਦੇ ਹੈ ਜੇ ਪਾ ਸਕਦੇ ਤੇ ਉਹਨਾਂ ਨੇ ਕਿਉਂ ਨਹੀਂ ਪਾਈ ਸੰਗੜਾ ਸਾਹਿਬ ਸਵਾਲ ਤਾਂ ਇਹ ਹੈ ਧਾਰਨੀ ਸਾਹਿਬ ਦਾ ਧਾਰਨੀ ਸਾਹਿਬ ਨੂੰ ਮੈਂ ਦੱਸਣ ਲੱਗਾ ਕੇਪੀ ਸਿੰਘ ਜੀ ਮੈਨੂੰ ਬੋਲਣੀ ਸੀ ਦਿੰਦੇ ਹਾਂ ਬੋਲੋ ਕਿ ਐਸਆਈਟੀ ਕਿਹਨੇ ਬਣਾਈ ਪੰਜਾਬ ਸਰਕਾਰ ਨੇ ਵਾਅਦਾ ਕਿਹਨੇ ਕੀਤਾ ਸੀ ਕਾਂਗਰਸ ਪਾਰਟੀ ਨੇ ਵੀ ਜੇ ਸਰਕਾਰ ਬਣ ਗਈ ਅਸੀਂ ਇਨਕੁਆਇਰੀ ਕਰਾਵਾਂਗੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਂਗੇ ਮੁੱਖ ਧਿਰ ਪੰਜਾਬ ਸਰਕਾਰ ਹੈ ਕੁਮਰ ਵਿਜੇ ਪ੍ਰਤਾਪ ਇੱਕ ਆਫੀਸਰ ਸੀਗੇ ਇੱਕ
इनकुआरी दे विच एस आई टी दे इनकुआरी कर रहे सीगे अफसरां दे कोल इन्ना कुछ नहीं हुंदा अपने पद्धर ते करन दा। सिंगड़ा साहब हुण तां तुहाडी सपोर्ट है सर, सिंगड़ा साहब तुहाडी सपोर्ट है हुण मिस्टर कुमार विजय प्रताप सिंह नाल आऊगी तां असीं करांगे सारा कुछ। हां हां बोलो मिस्टर खड़ा, मिस्टर खड़ा केजरीवाल सरकार ने 40% जेड़े फंड सी दलित स्टूडेंट्स दे ओ यूटिलाइज नहीं कीते। ए एक एग्जांपल है कि ए प्रॉमिस ता कर दिंदे पर डिलीवर नहीं कर पाउंदे। दूजी गल ए है कि आम आदमी पार्टी के जो बुलारे वो कहते हैं कि केजरीवाल साहब ने एक भी विजिट नहीं किया चार साल बिकॉज वो नैशनल कन्वीनर है। जे नैशनल कन्वीनर है तो नैशनल उत्थे रहना पंजाब दे विच की करना रहे इन्हां नूं झूठ बोलिया गया है। नहीं खड़ियाल साहब उन्होंने इदां नहीं किया, खड़ियाल साहब आपां इंटरप्रेट हो तरीके नाल करदे। खड़ियाल साहब एक मिनट, खड़ियाल साहब इदां ना करो सर, आपां गुमराह नहीं कर सकते अपने दर्शक। एक मिनट खड़ियाल साहब, खड़ियाल साहब प्लीज, खड़ियाल साहब उन्होंने ये कहा सीगा भी वो नैशनल कन्वीनर है, वो जिवें तुहाडे राहुल गांधी नहीं इत्थे पहुंच पा रहे लगातार ਉਵੇਂ ਉਹ ਨਹੀਂ ਪਹੁੰਚ ਪਾ ਰਹੇ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਸਾਡੇ ਕੋਲ ਤਾਂ ਲੀਡਰਸ ਹੈਗੇ ਜਿਹੜੇ ਧਿਆਨ ਰੱਖ ਸਕਦੇ ਆ ਪੰਜਾਬ ਦਾ, ਸਾਨੂੰ ਨੈਸ਼ਨਲ ਕਨਵੀਨਰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਇਹ ਕਹਿ ਰਿਹਾ ਮੈਂ। ਦੂਜੀ ਗੱਲ ਫ੍ਰੀ ਇਲੈਕਟ੍ਰਿਸਿਟੀ ਕਹਿਤੀ ਪਰ ਇਹਨਾਂ ਨੂੰ ਬਜਟ ਨਹੀਂ ਪਤਾ ਵੀ ਕਿੰਨਾ, ਇਹਨਾਂ ਤੋਂ ਜਵਾਬ ਨਹੀਂ ਦਿੱਤਾ ਗਿਆ। ਕੇਜਰੀਵਾਲ ਸਾਹਿਬ ਪੰਜਾਬ 'ਚ ਆ ਰਹੇ ਆ, ਸ਼ਾਇਦ ਅੰਮ੍ਰਿਤਸਰ 'ਚ ਵੀ ਆ ਰਹੇ ਆ। ਮੈਂ ਚਾਹੁੰਦਾ ਕਿ ਉਹ ਦਰਬਾਰ ਸਾਹਿਬ ਜਾਣ, ਉੱਥੇ ਮੱਥਾ ਟੇਕਣ ਤੇ ਵਾਹਿਗੁਰੂ ਉਹਨਾਂ ਨੂੰ ਸਮਤ ਬਖਸ਼ਣ ਕਿ ਤੂੰ ਭਾਈ ਪੋਲਿਟਿਕਸ ਨਾ ਕਰ, ਤੂੰ ਪੰਜਾਬ ਦਾ ਹੈ ਨਹੀਂ, ਤੂੰ ਵਾਪਸ ਠੀਕ ਹੈ। ਖੜਿਆ ਸਾਹਿਬ ਖੜਿਆ, ਉਹ ਵੀ ਤੇ ਤੂੰ ਗਵਰਨਰ ਹੀ ਹੋ ਰਹੀ ਹੈ। ਲਾਸਟ ਉਹ ਵੀ ਭੁੱਲੀ ਜਾਂਦੇ ਆ, ਚੱਡਾ ਸਾਹਿਬ ਸਾਡੇ ਕੋ ਗਵਰਨਰ ਨਹੀਂ, ਉਹਨਾਂ ਨੂੰ ਕੋ ਇਨਚਾਰਜ ਦਿੱਤੀ ਜਾਂਦੇ ਆ। ਇੱਕ ਲਾਸਟ ਚੀਜ਼ ਪੂਰੇ ਪਾਸੇ ਲਿਆ ਰਿਹਾ ਡਿਬੇਟ। ਮੈਂ ਇੱਕ ਲਾਸਟ ਚੀਜ਼ ਕਹਿਣਾ ਚਾਹਣਾ ਕੀਪੀ ਸਿੰਘ ਜੀ ਪਲੀਜ਼। ਦੇਖੋ ਧਾਰਨੀ ਸਾਹਿਬ, ਤੁਸੀਂ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਲੀਡਰਸ ਆ ਰਹੇ ਆ, ਆਹ ਹੋ ਰਿਹਾ ਉਹ ਹੋ ਰਿਹਾ। ਦੇਖੋ ਤੁਹਾਡੀ ਸਾਨੂੰ ਤਾਂ ਪਤਾ ਨਹੀਂ ਅਕਾਲੀ ਦਲ ਕਿਹੜਾ ਅਸਲੀ ਹੈ। ਅਕਾਲੀ ਦਲ ਡੈਮੋਕਰੈਟਿਕ, ਅਕਾਲੀ ਦਲ ਸੰਯੁਕਤ, ਅਕਾਲੀ ਦਲ ਅੰਮ੍ਰਿਤਸਰ, ਤੁਸੀਂ ਥ੍ਰੀ ਲੈਗਡ ਚੇਅਰ ਹੋ ਬਿਕੋਜ਼ ਤੁਹਾਨੂੰ। ਚਲੋ ਠੀਕ ਠੀਕ ਹੈ ਸਰ, ਠੀਕ ਠੀਕ ਹੈ। ਖੜਿਆਲ ਸਾਹਿਬ, ਖੜਿਆਲ ਸਾਹਿਬ ਤੁਹਾਡਾ ਆਰਗੂਮੈਂਟ ਆ ਗਿਆ, ਤੁਹਾਡਾ ਆਰਗੂਮੈਂਟ ਆ ਗਿਆ ਸਰ, ਪਲੀਜ਼ ਪਲੀਜ਼ ਖੜਿਆਲ ਸਾਹਿਬ, ਖੜਿਆਲ ਸਾਹਿਬ ਪਲੀਜ਼। ਠੀਕ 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 ਪ੍ਰਸਮਜੀਤ ਸਿੰਘ, ਇੱਕ ਮਿੰਟ ਤਾਂ ਆ ਰਹੇ ਸਰ ਪਲੀਜ਼। ਪ੍ਰਸਮਜੀਤ ਸਿੰਘ ਸਰ, ਇਹ ਸਾਰੀਆਂ ਪਾਰਟੀਆਂ ਤੋਂ ਮੈਂ ਸਵਾਲ ਕਰ ਲਏ, ਸਾਰੀਆਂ ਪਾਰਟੀਆਂ ਕਹਿੰਦੇ ਵੀ ਇੱਕ ਪ੍ਰੋਮਿਸ ਕਰਦੇ ਆ ਉਹ ਭੱਜ ਜਾਂਦੇ ਆ। ਮੇਰਾ ਸਵਾਲ ਹੈ ਸਰ, ਕਿਹੜੀ ਧਿਰ ਹੈ ਜਿਹੜੀ ਪ੍ਰੋਮਿਸ ਕਰਦੀ ਹੈ ਡਿਲੀਵਰ ਕਰਦੀ ਹੈ? ਪ੍ਰਸਮਜੀਤ ਸਿੰਘ, ਜੇ ਡਿਲੀਵਰ ਨਹੀਂ ਕਰਦੀ ਤਾਂ ਕੀ ਮੈਨੀਫੈਸਟੋ ਇੱਕ ਲੀਗਲ ਡਾਕੂਮੈਂਟ ਹੋਣਾ ਹੀ ਇੱਕ ਏਜੰਡਾ ਬਾਕੀ ਰਹਿ ਜਾਂਦਾ? ਇਸ ਤੋਂ ਇਲਾਵਾ ਇਹ ਪੋਲੀਟੀਕਲ ਧਿਰਾਂ, ਸਿਆਸੀ ਧਿਰਾਂ ਇਹੋ ਜਿਹੇ ਵਾਅਦੇ ਪ੍ਰੋਮਿਸਿਸ ਕਰਦੀਆਂ ਰਹਿਣਗੀਆਂ? ਪ੍ਰਸਮਜੀਤ ਸਿੰਘ, ਇਹ ਦੇਖੋ ਇਸ ਗੱਲ ਦਾ ਤੇ ਧਾਰਨੀ ਸਾਹਿਬ ਜਵਾਬ ਮੇਰਾ ਖਿਆਲ ਸੋਲਿਡਲੀ ਦੇ ਸਕਦੇ ਆ, ਕਿਉਂਕਿ ਇਹਨਾਂ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਨੇ ਵਾਜੇ ਗਾਜੇ ਨਾਲ ਅਨਾਊਂਸ ਕੀਤਾ ਕਿ ਇਹ ਜਿਹੜਾ ਕੋਈ ਵੀ ਜਿਹੜਾ ਚੋਣ ਮੈਨੀਫੈਸਟੋ ਹੈ ਉਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ। ਇਹ ਜੇ ਕਹਿ ਦੇਣ ਤੇ ਮੇਰਾ ਖਿਆਲ ਬਾਕੀ ਦੋਵਾਂ ਹੀ ਪਾਰਟੀਆਂ ਦੇ ਜਿਹੜੀਆਂ ਇਸ ਵੇਲੇ ਸ਼ਾਮਿਲ ਹੈ ਡਿਬੇਟ 'ਚ ਬੜਾ ਵੱਡਾ ਤਬਾਹ ਹੋਊਗਾ ਕਿ ਅਸੀਂ ਇਕੱਲਾ ਲੀਗਲ ਡਾਕੂਮੈਂਟ ਨਹੀਂ ਬਣਾਵਾਂਗੇ, ਜੋ ਵਾਅਦੇ ਕਰਾਂਗੇ ਉਹ ਅਸੀਂ ਉਹਨਾਂ ਦੇ ਰਿਸੋਰਸਿਸ ਕਿੱਥੋਂ ਆਉਣਗੇ ਔਰ ਕਿੰਨੇ ਟਾਈਮ 'ਚ ਹੋਣਗੇ, ਪਹਿਲੇ 6 ਮਹੀਨੇ ਕਿੰਨੇ ਹੋਣਗੇ, ਸਾਲ 'ਚ ਕਿੰਨੇ ਹੋਣਗੇ, ਡੇਢ ਸਾਲ 'ਚ ਕਿੰਨੇ ਹੋਣਗੇ, ਇਸ ਤਰੀਕੇ ਨਾਲ ਜੇ ਤਰਤੀਬ ਕਰਕੇ ਦੇਣਗੇ ਕਿ ਪ੍ਰਾਇਓਰਿਟੀ ਕਿਹਦੀ ਹੋਊ, ਬਾਅਦ 'ਚ ਕਿਹੜੇ ਕਰਨੇ। ਇਹ ਨਹੀਂ ਕਿ ਤੁਸੀਂ ਬਰਗਾੜੀ ਵਾਲਾ ਮਾਮਲਾ ਜਿਹੜਾ ਅਖੀਰਲੇ 6 ਮਹੀਨਿਆਂ 'ਚ ਰੱਖ ਲਓ ਜਾਂ ਹੋਰ ਕੋਈ ਮਾਮਲਾ ਇੰਪਲਾਇਮੈਂਟ ਵਾਲਾ, ਫ੍ਰੀ ਬੱਸਾਂ ਵਾਲਾ, ਟਿਕਟਾਂ ਵਾਲਾ, ਅਖੀਰਲੇ 6 ਮਹੀਨਿਆਂ 'ਚ ਰੱਖ ਲਓ ਲੋਕਾਂ ਨੂੰ। ਹਾਈ ਕੋਰਟ ਡਾਕਟਰ ਸੀਗਾ ਪੰਜਾਬ ਸਰਕਾਰ ਨੇ, ਬਿਲਕੁਲ ਬਿਲਕੁਲ ਬਿਲਕੁਲ। ਇਸ ਕਰਕੇ ਇਹ ਜਿਹੜਾ ਇਹ ਹਾਂ ਬਿਲਕੁਲ, ਤੇ ਜੇ ਹੈ ਜੇ ਇੱਕ ਹੱਲ ਤੇ ਬਹੁਤ ਤਕੜਾ ਹੋ ਸਕਦਾ, ਪਰ ਇੱਥੇ ਬਹੁਤ ਕੁਝ ਸੁਧਰਨ ਵਾਲਾ। ਕੇਪੀ ਸਿੰਘ, ਇਲੈਕਸ਼ਨ ਕਮਿਸ਼ਨ ਨੂੰ ਬਹੁਤ ਕੁਝ ਦੇਖਣਾ, ਇੱਥੇ ਰੋਜ਼ ਧਰਮ, ਜਾਤ, ਸਾਰਾ ਕੁਝ, ਜੈਂਡਰ, ਲਿੰਗ, ਸਾਰਾ ਕੁਝ ਵਰਤਿਆ ਜਾਂਦਾ। ਇਲੈਕਸ਼ਨ ਕਮਿਸ਼ਨ ਸੁੱਤਾ ਪਿਆ, ਉਹਨਾਂ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ। ਇਹਨਾਂ ਨੂੰ ਖੁੱਲੀ ਜਿਹੜੀ ਛੁੱਟੀ ਦਿੱਤੀ ਹੋਈ ਹੈ ਨਾ ਪਾਰਟੀਆਂ ਨੂੰ ਆਪਣੀ ਮਨਮਰਜ਼ੀਆਂ ਕਰਨ ਲਈ ਤੇ ਲੋਕਾਂ ਦਾ ਬੇਵਕੂਫ ਬਣਾਉਣ ਲਈ, ਉਹਦੇ ਤੇ ਥੋੜਾ ਜਿਹਾ ਅੰਕੁਸ਼ ਜ਼ਰੂਰ ਲੱਗਣਾ ਚਾਹੀਦਾ। ਜਗਤਾਰ ਸੰਗੜਾ, ਤੁਸੀਂ ਇਹ ਮੰਨਦੇ ਹੋ ਕਿ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਮੈਨੀਫੈਸਟੋ? ਸੰਗੜਾ ਸਾਹਿਬ, ਸਾਡੀ ਤਾਂ ਸ਼ੁਰੂ ਤੋਂ ਮੰਗ ਰਹੀ ਹੈ ਕਿ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਔਰ ਨਾਲ ਅਰਵਿੰਦ ਕੇਜਰੀਵਾਲ ਸਾਹਿਬ ਪਹਿਲੇ ਲੀਡਰ ਨੇ ਜਿਨ੍ਹਾਂ ਨੇ ਦਿੱਲੀ 'ਚ ਤੀਜੀ ਵਾਰੀ ਜਦੋਂ ਮੁੱਖ ਮੰਤਰੀ ਬਣਿਆ ਉਦੋਂ ਇਹ ਕਿਹਾ ਸੀ ਜੇ ਮੈਂ ਵਾਅਦੇ ਪੂਰੇ ਕੀਤੇ ਆ, ਜੇ ਮੈਂ ਦਿੱਲੀ ਲਈ ਕੰਮ ਕੀਤਾ ਤਾਂ ਮੈਨੂੰ ਵੋਟ ਪਾਇਓ, ਨਹੀਂ ਤਾਂ ਨਾ ਪਾਇਓ। ਮੈਨੂੰ ਇੱਕ ਵੀ ਇੰਡੀਆ ਦੇ ਵਿੱਚ ਲੀਡਰ ਦੱਸ ਦਿਓ ਜਿਹਨੇ ਇਹ ਕਹਿ ਕੇ ਵੋਟ ਮੰਗੀ ਹੋਵੇ। ਅਸੀਂ ਜਿੰਨੇ ਵਾਅਦੇ ਕੀਤੇ ਸੀਗੇ ਉਹ ਪੂਰੇ ਕੀਤੇ ਆ, ਕਈ ਉਹ ਵੀ ਪੂਰੇ ਕੀਤੇ ਆ ਜਿਹੜੇ ਅਸੀਂ ਵਾਅਦੇ ਨਹੀਂ ਸੀ ਕੀਤੇ। ਕੇਜਰੀਵਾਲ ਸਾਹਿਬ ਨੇ ਹੈਲੀਕਾਪਟਰ ਲੈਣ ਦੀ ਬਜਾਏ ਬੱਸ ਸਫ਼ਰ ਫ੍ਰੀ ਕਰ ਦਿੱਤਾ ਮਹਿਲਾਵਾਂ ਦਾ ਤੇ ਹੋਰ ਵੀ ਬਹੁਤ ਸਾਰੇ ਕੰਮ ਕੀਤੇ। ਤੁਸੀਂ ਮਹਿਲਾਵਾਂ ਤੇ ਕਿਉਂ ਫੋਕਸ ਹੋਏ ਪਏ ਹੋ? ਬਿਜਲੀ ਤਾਂ ਸਾਰੇ ਵਰਤਦੇ ਆ। ਨੌਜਵਾਨਾਂ ਤੇ ਵੀ ਫੋਕਸ ਹੈ। ਨਹੀਂ ਸਿੰਗੜਾ ਸਾਹਿਬ, ਇਹ ਸਵਾਲ ਇਸ ਕਰਕੇ ਹੈ ਕਿਉਂਕਿ ਬੋਲੋ ਬੋਲੋ ਬੋਲੋ
ਦਲਤਾਂ ਦਾ ਚੀਫ ਮਿਨਿਸਟਰ ਬਣ ਜਾਣਾ, ਸਿੱਖੀ ਦਾ ਗੁਰਜ ਜਿਹੜਾ ਅਕਾਲੀਆਂ ਨੇ ਫੜਿਆ ਹੋਇਆ, ਜੱਟਾਂ ਦਾ ਗੁਰਜ ਜਿਹੜਾ ਵਾ ਕੈਪਟਨ ਨੇ ਫੜਿਆ ਹੋਇਆ, ਤੇ ਬਾਕੀ ਬਚਿਆ ਕੀ? ਔਰਤਾਂ ਹੀ ਬਚੀਆਂ। ਚਲੋ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਮਿਸਟਰ ਧਾਰਨੀ ਤੁਹਾਡਾ, ਜਗਤਾਰ ਸਿੰਘ ਜਿਹੜਾ ਤੁਹਾਡਾ ਬਹੁਤ ਧੰਨਵਾਦ, ਪ੍ਰਸਵਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਅਰਸ਼ਪ੍ਰੀਤ ਖੜਿਆਲ ਤੁਹਾਡਾ ਬਹੁਤ ਧੰਨਵਾਦ। ਕੇਜਰੀਵਾਲ ਦੇ ਪਾਵਰ ਪਲਾਨ 'ਤੇ ਘਮਸਾਨ ਆ ਸਾਰਾ, ਪਾਵਰ ਪੋਲੀਟਿਕਸ 'ਤੇ ਘਮਸਾਨ ਹੈਗਾ ਸਾਰਾ, ਅਤੇ ਸਵਾਲ ਇਹ ਹੈਗਾ ਕਿ ਪੰਜਾਬ ਵਿੱਚ ਕਿਹੜੀ ਚੀਜ਼ ਫਰੀ ਦਿੱਤੀ ਜਾ ਸਕਦੀ ਹੈ, ਮੁਫਤ ਦਿੱਤੀ ਜਾ ਸਕਦੀ ਹੈ? ਸਾਰੇ ਕਹਿੰਦੇ ਹੋਣਗੇ ਸਾਨੂੰ ਮੁਫਤ ਦਿਓ, ਪਰ ਇਸ ਦੇ ਨਾਲ ਮਸਲੇ ਹੱਲ ਨਹੀਂ ਹੋਣਗੇ। ਮਸਲੇ ਹੱਲ ਉਦੋਂ ਹੋਣਗੇ ਜਦੋਂ ਪੰਜਾਬ ਦੇ ਵਿੱਚ ਮਾਫੀਆ ਰਾਜ ਖਤਮ ਹੋਊਗਾ, ਕਰਪਸ਼ਨ ਖਤਮ ਹੋਊਗੀ, ਜਿਹੜੇ ਸਾਡੇ ਕੁਦਰਤੀ ਸਰੋਤ ਸਾਡੇ ਕੋਲ ਹੈਗੇ ਆ, ਸਾਡੇ ਕੋਲ ਜਿਹੜੇ ਸਰੋਤ ਹੈਗੇ ਜਿੰਨਾ ਅਰਥਚਾਰਾ ਸਾਡਾ ਮਜ਼ਬੂਤ ਹੋ ਸਕਦਾ, ਜੋ ਤੀਕਰ ਉਹਨਾਂ ਸਮੱਸਿਆਵਾਂ ਦਾ ਹੱਲ ਸਾਡੇ ਸਾਹਮਣੇ ਨਹੀਂ ਪੇਸ਼ ਕੀਤਾ ਜਾਂਦਾ, ਬਲੂ ਪ੍ਰਿੰਟ ਨਹੀਂ ਰੱਖਿਆ ਜਾਂਦਾ, ਇਹ ਐਲਾਨ ਆ ਜਿਹੜੇ ਉਹ ਜ਼ਮੀਨ 'ਤੇ ਕਿਵੇਂ ਉਤਰਨਗੇ, ਉਹਨਾਂ ਦਾ ਬਲੂ ਪ੍ਰਿੰਟ ਸਾਡੇ ਅੱਗੇ ਨਹੀਂ ਰੱਖਿਆ ਜਾਂਦਾ, ਕਿਉਂਕਿ ਕਰਜ਼ ਬਹੁਤ ਹੈ ਪੰਜਾਬ ਉੱਪਰ। ਅਤੇ ਇਸੇ ਕਰਕੇ ਪੰਜਾਬ ਇਹ ਸਵਾਲ ਕਰਦਾ ਕਿ ਅਸੀਂ ਕਿਸ ਦੇ ਨਾਲ ਖੜੀਏ, ਸਾਨੂੰ ਉਹ ਤਾਂ ਦੱਸ ਦਿਉ, ਕਿਉਂਕਿ ਤੁਸੀਂ ਇਹ ਕਹਿ ਕੇ ਵੋਟਾਂ ਤਾਂ ਲੈ ਸਕਦੇ ਹੋ, ਪਰ ਪੰਜਾਬ ਦਾ ਅਰਥਚਾਰਾ, ਜਿਹੜੀ ਪੰਜਾਬ ਦੀ ਗੁਆਚੀ ਹੋਈ ਖੁਸ਼ਹਾਲੀ ਹੈ, ਉਹਨੂੰ ਵਾਪਸ ਕਿਵੇਂ ਲਿਆਓਗੇ? ਸਾਡਾ ਸਵਾਲ ਤਾਂ ਇਹੀ ਹੈ, ਕਿਉਂਕਿ ਪੰਜਾਬ ਰੋਜ਼ ਪ੍ਰਵਾਸ ਕਰਦਾ ਪਿਆ। ਬਹੁਤ ਧੰਨਵਾਦ।